पंजाबी देखते हुए सारे दर्शकों नूं मेरे वल्लों प्यार भरी सति श्री अकाल। तुहाडा स्वागत प्रोग्राम अज दा मुद्दा दे विच, मैं तुहाडी होस्ट आशमिता। सारिआं नूं इस लाइव प्रोग्राम दे विच अज मैं स्वागत करदी हाँ, हाज़र होइआं तुहाडे नाल। मैं अक्सर कहिंदी हाँ कि मैनूं परसनली बहुत वधिया लगदा जदों मैं तुहाडे नाल लाइव मैनूं जुड़न दा मौका मिलदा। कदी कवार ये चीज़ नहीं आपां कर सकदे प्रोग्रामिंग गैसट वख-वख कारणां करके, बट अज काफ़ी समय बाद तुहाडे नाल लाइव जुड़ रहे हैं। सो प्लीज़ तुसी भी साडे नाल जुड़ो, कॉल करो, अपने कॉमेंट्स विचार भावें वह कुछ साडे पिछले प्रोग्रामां नूं लैके होए या आन वाले किसी मसले या किसी मुद्दे ते तुसी साडी कवरेज वेखना चाहते हो, जरूर अज कॉल करके तुसी मैनूं दसो अपने विचार। वख-वख हैडलाइनस मैं पहले तुहाडे नाल थोड़ी जी सांझी कर लाँ बिफोर वी गैट इनटू जो साडा अज मेन मुद्दा होएगा। सब तो वड्डी चीज़, अगर तुसी इंटरनेशनल हैडलाइनस फॉलो करते हो तां तुसी जरूर इस वीकेंड वेख्या होना, बेंजामिन नेतन्याहू जो कि इजराइल दे प्रधान प्राइम मिनिस्टर सीगे, प्रधानमंत्री सीगे, उन्होंने उस सीट उस गद्दी तो हटा दिता गया। काफ़ी कॉम्प्लिकेटेड एक कोलिशन बना के वख-वख अपोजिंग पार्टीज़ ने बेंजामिन नेतन्याहू की पावर नू असेंशली डिजॉल्व करता। ये बहुत एक वड्डा माइलस्टोन हैगा इजराइल लई, बिकॉज नेतन्याहू ओवर अ डेकेड इस पावर ते उन्होंने जकड़ के कंट्रोल होल्ड किया होया सी। एंड उन्होंने ये भी कहा कि इस आउटकम नू जरूर अपील करेंगे, बट लेट्स सी की हुंदा। जो उन्होंने रिप्लेसमेंट हैगी नेफ्ताली बेनेट, एक यंग 49-year-old एक्चुअली एक एड सीगे नेतन्याहू दे, नेतन्याहू दे अपने बंदे सीगे, उहदे एक एडवाइजर सीगे काफ़ी समय ले, उन्होंने नेतन्याहू नू रिप्लेस किया है। ये एक अमेरिकन पेरेंट्स दे सन हन, एक इंडिपेंडेंटली वेल्थी टाइकून हैगे, बिजनेस टाइकून, ते आज वो इजराइल दे लीडर भी हैगे। सो लेट्स सी कि ये सारी चीज़ें किस तरह डिवेलप होंदी हैं इजराइल लई, ते इजराइल दे जो रिलेशन्स हन भावें इंडिया दे नाल होन या अमेरिका दे नाल, किस तरह आने वाले समय दे विच अफेक्ट हुंदे है इस नवी लीडरशिप नू लैके। जिथे लीडरशिप दी गल आंदी है, एक होर वड्डी इवेंट इस वीकेंड जो कि G7 समिट सीगी, वो ब्रिटेन विच जारी हुई सी, एंड उहदे विच वख-वख नेटो कंट्रीज, वर्ल्ड लीडर्स, प्रोमिनेंट पावर्स सारे पहुँचे सी, ते लार्जली पॉजिटिव डिस्कशनस हुई सन। उन्होंने क्लाइमेट चेंज नू लैके कुछ कॉमेंट्स किते। प्राइम मिनिस्टर मोदी ने भी इंडिया वालों कहा कि इंडिया एक डेमोक्रेसी है, ते एक डेमोक्रेसी होने के नाते वो सारे असूलों नू बहुत ही इंपॉर्टेंस देंदे है, जो एक डेमोक्रेसी दी हॉलमार्क्स होंगे। ऑफकोर्स इस चीज़ ते काफ़ी ट्विटर ते भी बैकलैश होया कि प्राइम मिनिस्टर मोदी जी ये तुसी किस तरह इन्नी हिपोक्रिटिकल स्टेटमेंट दे सकते हो, इस तरह के कुछ सेंटीमेंट्स ट्विटर ते वेखन नू मिले। बट मोस्ट इंपॉर्टेंटली प्रेजिडेंट जो बाइडन ने एक बारी फिर यूनाइटेड स्टेट्स नू इस ग्लोबल प्लेटफॉर्म ते एक बहुत ही पॉजिटिव तरीके दे नाल शामिल किया कि यूनाइटेड स्टेट्स एक बारी फिर उस लीडरशिप रोल दे विच आन नू तैयार है, दुनिया दे वख-वख मुल्कां दे नाल कोलिशन बना के उन्हां दे नाल रल मिल के कुछ वड्डे प्रॉब्लम्स नू टैकल करन लई तैयार है। दो वड्डी चीज़ां G7 समिट तो जो तुसी कह लो सारिआं ने एग्री कीती, एक ऑफकोर्स कोविड नू लैके कि ये जो वड्डे वड्डे कंट्रीज़ हन इन्हां दे वल्लों एक वादा कीता गया कि अगले साल तक 1 billion डोसिस वैक्सीनस दी प्रोवाइड कीतियां जाणगियां उन वख-वख मुल्कां दे विच जिन्हां दे आप दे रिसोर्सिज़ नहीं आ। सो एक बहुत वड्डी चीज़ सीगी। दूजी चीज़ जिथे कोविड दा रिस्पोंस एक पॉजिटिव तुसी कह लो डेक्लरेशन स्टेटमेंट सीगी, बयान सीगा, दूजे पासे सारे नेटो लीडर्स खास करके नॉर्थ अमेरिकन जो ट्रेड ऑर्गेनाइजेशन हैगी, जो नेटो दी ग्रुपिंग सीगी, उस सारे लीडर्स ने एक तुसी कह लो कंसर्न अपना शेयर किया कि चाइना दी मिलिटरी पावर जिस तरह ग्रो हो रही है वो सारिआं नू खतरा पहुँचा सकदी है। इस चीज़ दे विच भावें तुसी इंडिया कह लो,
जो उत्थे बॉर्डर ते वक वक इंसीडेंट्स हुए पिछले साल यूनाइटेड स्टेट्स तो ऑफकोर्स सानू कहने की भी लोड़ नहीं है किस तरह के संबंध रीसेंटली यूनाइटेड स्टेट्स और चाइना दे विच डिवेलप हुए हैं खास करके मिलिट्री नू लैके। बट इत्थे एक चीज़ बहुत इंपॉर्टेंट नोट करनी बनती है जो सब तो रीसेंट तुसी कह लो सर्वे होया है मिलिट्री पावर्स का पहली बार रिकॉर्डेड हिस्टरी दे विच पहली बार चाइना दी सब तो ज़्यादा वड्डी ते स्ट्रोंगेस्ट मिलिटरी तुसी कह लो फोर्सेस इस वेले एग्जिस्ट कर दियाँ ईवन मोर पावरफुल दैन द यूनाइटेड स्टेट्स। सो यू नो इट्स अंडरस्टैंडेबल के क्यों इस G7 समिट दे विच सारे नेटो मुल्क शामिल कंट्रीज़ ने लीडर्स ने अपना एक तुसी कह लो कंसर्न शेयर किया कि चाइना दी मिलिट्री बहुत हद तो ज़्यादा वध रही है तो ये सारियां नू खतरा पहुँचा सकती है। ये तो सी साड़ी हेडलाइनस। बट अगर तुसी एक पंजाबी एक सिख एक किसान परिवार तो साडे नाल जुड़ रहे हो वो तुहाडा पिछोकड़ है वो तुहाडी आइडेंटिटी है दैन अज जो साडा मेन मुद्दा है ये तुहाडे लई है ये सारे उन किसानां लई है सारे उन अंदोलन जीवियां लई है जो पिछले 200 दिनां तो दिल्ली दे बॉर्डर ते बैठे हुए है। यस आपां अज इन 200 दिनां दी गल करन जा रहे हां 200 डेज ऑफ प्रोटेस्ट 500 तो वध जाना जा चुकी हैं तुसी उन्हां नूं शहीद भी कह सकते हो उन्होंने अपने हक ले अपनी जान दित्ती। सो ये 200 दिनां दे विच बहुत आपां गल कीती इन कानूनां नूं लै के इन्हां दे विच की माड़ा कुछ चंगा हैगा भी या नहीं ये किसान दे विरोधी किस तरह हन ते इन्हां नूं रपील करके अगला कदम की होना चाहिए है। रपील नू लैके हले भावें कोई प्रोग्रेस कोई सानू मतलब आस नहीं इस वेले ज़्यादा दिख रही उस चीज़ ने इन किसानों का इन प्रोटेस्टर्स का हौसला नहीं तोड़िया वो हले भी डट के बैठे हुए है। बट एक आम जनता होने के नाते एक मीडिया होने के नाते इन खास करके जो साडे नाल वख वख एक्सपर्ट्स जुड़ते हैं भावें वह एकनोमिक एग्रीकल्चर किसी भी साइड तो होन लीगल पोलिटिकल साडा सारियां दा फर्ज बनता है इत्थे अज ये पूछना कि ये अगर एक राजनीतिक मसला है कि कानून राजनीतिक हैं जो खेतीबाड़ी सैक्टर के विच रिफॉर्म्स चाहिए वो भी राजनीति एक पॉलिसी दे साइड तो आएंगे दैन खेतीबाड़ी राजनीति नू लैके की कुछ हो रहा है की कुछ होना चाहिए है। एंड अज इंडिया दे विच जिथे इलेक्शनां नू लैके बहुत वक वक सानू ऑलरेडी डिफरेंट स्टेट्स दे विच प्रेपरेशन्स तुसी कह लो वेखन नू मिल रही हैं राजनीति खेतीबाड़ी दा की संबंध डिवेलप हो रहा है यदी गल करांगे साडे नाल एक बहुत ही खास गेस्ट जुड़े हैं वन ऑफ माई फेवरेट्स ऑन दिस शो उन्हां दे नाल तुहाडी गल करांदे हां ब्रेक तो उस बाद। ब्रेक तो बाद सारे दा स्वागत तुसी वेख रहे हो प्रोग्राम अज दा मुद्दा लाइव तौर नाल अज जुड़े हैं जरूर तुसी भी साडे नाल कॉल करके अपने विचार सांझे करो साडे नाल जुड़ो जिस तरह तुहानूं दस्सिया वख वख हैडलाइनस अज कवर कर रहे सी आपां। बट यू नो मैं अपने मेन मुद्दे तो पहले सिर्फ ये चीज़ कहना चाहती हाँ हैडलाइनस डोंट मेक हिस्टरी राइट हैडलाइनस सुन के सानू पता लग जाता कि अज की हो रहा है कल की हो रहा है फलाना। बट जदों हिस्टरी की गल आती है इतिहास की गल आती है वो हैडलाइनस करके नहीं बनती वो लोगों करके बनती है पीपल मेक हिस्टरी। सो अज सानू ये सोचना चाहिए कि जो लोग पिछले 200 दिनों तो उन बॉर्डर ते बैठे हुए है जो 500 शहीद हैं वो किस तरह का इतिहास बना रहे हैं साडे सारिया लई ते राजनीति दा ये सारी चीज़ दे विच की रोल बनता है किस तरह राजनीति नू शायद रिस्पोंड करना चाहिए है शायद इवॉल्व होना चाहिए है इस इतिहास करके इन सारी चीज़ों पर साडे नाल गल करन लई जॉइन कर रहे अज साडे गैसट मेरे खास गैसट जिस तरह तुहानूं दस्सिया वन ऑफ माई फेवरेट्स प्लीज जॉइन मी इन वेलकमिंग साडे अज शाम दे गैसट डॉक्टर ज्ञान सिंह जी। सब तो पहले डॉक्टर साहब प्रोग्राम दे विच स्वागत सत श्री अकाल। सत श्री अकाल बेटा थैंक यू।
So good to have you as always, Dr. Gyan Singh Ji. Tusi sade naal jud ke main kahangi jo sab to jyada complicated and okhe concepts hunde unna nu tusi sade layi simple shabdaan ch sanu samjhande. So always appreciate that. Dr. Gyan Singh, former professor, Department of Economics, Punjabi University, Patiala. Dr. Saab, tuhanu main ek recent interview vekh rahi si. ਉਹਦੇ 'ਚ ਤੁਸੀਂ ਬਹੁਤ ਇੱਕ ਇੰਟਰਸਟਿੰਗ ਪੁਆਇੰਟ ਨੋਟ ਕੀਤਾ, ਉਹਦੇ ਨਾਲ ਮੈਂ ਅੱਜ ਦੀ ਗੱਲ ਸ਼ੁਰੂ ਕਰਨਾ ਚਾਹੁੰਦੀ ਹਾਂ। ਖੇਤੀਬਾੜੀ ਰਾਜਨੀਤੀ ਨੂੰ ਲੈ ਕੇ ਤੁਹਾਡਾ ਇੱਕ ਕਮੈਂਟ ਤੁਸੀਂ ਦਿੱਤਾ ਸੀ ਕਿ ਖੇਤੀਬਾੜੀ ਰਾਜਨੀਤੀ ਤਾਂ ਕਿਸੇ ਵੱਡੇ ਲੈਵਲ ਤੱਕ ਐਗਜ਼ਿਸਟ ਨਹੀਂ ਕਰਦੀ। ਇਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਬੇਟਾ, ਉਹ ਇਹ ਸੀ, ਖੇਤੀਬਾੜੀ ਨੀਤੀ ਤੇ ਸੀ। ਅਕਸਰ ਸਵਾਲ ਕੀਤਾ ਜਾਂਦਾ ਹੈ ਕਿ ਜਿਹੜੇ ਸੂਬੇ ਨੇ ਉਹਨਾਂ ਦੀ ਆਪਦੀ ਕੋਈ ਖੇਤੀਬਾੜੀ ਨੀਤੀ ਨਹੀਂ ਹੈਗੀ, ਖਾਸ ਕਰਕੇ ਪੰਜਾਬ ਦੇ ਸੰਬੰਧ ਦੇ ਵਿੱਚ। ਉੱਥੇ ਮੈਂ ਇਹ ਕਿਹਾ ਸੀ ਕਿ ਭਾਰਤ ਦੇ ਸੰਬੰਧ ਦੇ ਵਿੱਚ ਖੇਤੀਬਾੜੀ ਨੀਤੀ ਜਿਸ ਤਰ੍ਹਾਂ ਦੀ ਵੀ ਹੈਗੀ ਉਹ ਕੇਂਦਰ ਸਰਕਾਰ ਦੀ ਹੈ ਤੇ ਸੂਬਿਆਂ ਦੇ ਹੱਥ ਪੱਲੇ ਬਹੁਤ ਘੱਟ ਹੈ ਖੇਤੀਬਾੜੀ ਨੀਤੀ 'ਚ। ਕਿਉਂਕਿ ਪਹਿਲੀ ਗੱਲ, ਜਿਹੜੇ ਖੇਤੀਬਾੜੀ ਦੇ ਉਤਪਾਦ ਨੇ, ਪ੍ਰੋਡਕਟਸ ਨੇ, ਉਹਨਾਂ ਮਿਨੀਮਮ ਸਪੋਰਟ ਪ੍ਰਾਈਸਿਸ ਨੂੰ ਫਿਕਸ ਕਰਨਾ ਕੇਂਦਰ ਸਰਕਾਰ ਕੋਲ ਹੈ, ਅਨਾਊਂਸ ਕਰਨਾ ਤੇ ਫਿਰ ਉਹਨਾਂ ਤੇ ਪ੍ਰੋਕਿਓਰ ਕਰਨਾ ਕੇਂਦਰ ਸਰਕਾਰ ਕੋਲ, ਸਟੇਟਸ ਨਹੀਂ ਕਰ ਸਕਦੀਆਂ। ਦੂਜੀ ਗੱਲ, ਜਿੰਨੇ ਖੇਤੀਬਾੜੀ ਪ੍ਰੋਡਕਸ਼ਨ ਦੇ ਮੇਨ ਇਨਪੁਟਸ ਨੇ, ਇਹ ਉਹਨਾਂ ਦੀਆਂ ਪ੍ਰਾਈਸਿਸ ਨੂੰ ਰੈਗੂਲੇਟ ਕਰਨਾ ਜਾਂ ਡੀਰੈਗੂਲੇਟ ਕਰਨਾ, ਬੇਲਗਾਮ ਮੰਡੀ ਦੇ ਹਵਾਲੇ ਕਰਨਾ, ਉਹ ਕੇਂਦਰ ਸਰਕਾਰ ਕੋਲ ਹੈ। ਜਿਹੜਾ ਕਿ ਅਸੀਂ ਦੇਖ ਰਹੇ ਹਾਂ, ਦੋ ਮੇਨ ਇਨਪੁਟਸ, ਕੈਮੀਕਲ ਫਰਟੀਲਾਈਜ਼ਰ ਤੇ ਡੀਜ਼ਲ, ਉਹਦੇ ਪ੍ਰਾਈਸਿਸ ਨਾਲ ਜਿਹੜਾ ਕੁਛ ਹੋ ਰਿਹਾ ਤੇ ਉਹਦੇ ਨਾਲ ਜਿੰਨਾ ਕਿਸਾਨੀ ਮਰ ਰਹੀ ਹੈ ਉਹ ਸਾਰਿਆਂ ਦੇ ਸਾਹਮਣੇ ਹੈਗਾ। ਤੀਜਾ ਇੰਪੋਰਟੈਂਟ ਆਸਪੈਕਟ ਹੈ ਖੇਤੀਬਾੜੀ ਨੀਤੀ ਦਾ, ਇਹ ਇੰਸਟੀਟਿਊਸ਼ਨਲ ਫਾਈਨੈਂਸ ਬੈਂਕਾਂ ਦੁਆਰਾ ਜਾਂ ਹੋਰ ਇੰਸਟੀਟਿਊਸ਼ਨ ਦੁਆਰਾ, ਉਹ ਤਕਰੀਬਨ ਸਾਰੇ ਤੇ ਹੀ ਜਿਹੜਾ ਹੈਗਾ ਸੈਂਟਰਲ ਗੌਰਮੈਂਟ ਦਾ ਕੰਟਰੋਲ ਹੈ। ਸਿਰਫ ਸਾਡੇ ਕੋਆਪਰੇਟਿਵ ਹੈਗੇ, ਪਰ ਕੋਆਪਰੇਟਿਵ ਦੀ ਵੀ ਜਿਹੜੀ ਰੈਗੂਲੇਸ਼ਨ ਹੈ ਉਹ ਵੀ ਨਵਾਰਡ ਕਰੂਗਾ, ਨਵਾਰਡ ਸੈਂਟਰ ਕੋਲ ਹੈਗਾ। ਜਿਹੜੇ ਖੇਤੀਬਾੜੀ ਪ੍ਰੋਡਕਟਸ ਹੈ ਉਹਦੇ ਇੰਪੋਰਟਸ ਜਾਂ ਐਕਸਪੋਰਟਸ, ਉਹਨੂੰ ਡਿਸਾਈਡ ਕਰਨਾ, ਰੈਗੂਲੇਟ ਕਰਨਾ, ਉਹ ਵੀ ਸੈਂਟਰਲ ਗੌਰਮੈਂਟ ਕੋਲ ਹੈ। ਫਿਰ ਸੂਬਿਆਂ ਕੋਲ ਕਿੰਨੀ ਗੁੰਜਾਇਸ਼ ਹੈ, ਸੂਬਿਆਂ ਕੋਲ ਸਿਰਫ ਤੇ ਸਿਰਫ ਇੱਕ ਗੁੰਜਾਇਸ਼ ਹੈਗੀ ਕਿ ਉਹ ਲੈਂਡ ਨਾਲ ਰਿਲੇਟਡ ਜੇ ਕੋਈ ਲਾਅ ਬਣਾਉਣਾ ਬਣਾ ਸਕਦੇ, ਜਿਸ ਤਰ੍ਹਾਂ ਲੈਂਡ ਰਿਫੋਰਮ ਹੈਗਾ ਉਹ ਬਣਾ ਲਿਆ ਜਾਂ ਕੋਈ ਹੋਰ ਗੱਲ ਕਰ ਲਈ, ਉੱਥੇ ਤੱਕ ਸੂਬੇ ਕਰ ਸਕਦੇ ਆ। ਪਰ ਜਿਹੜੇ ਮੇਜਰ ਆਸਪੈਕਟ ਆ ਉਹ ਸਾਰੇ ਸਾਰੇ ਸੈਂਟਰਲ ਗੌਰਮੈਂਟ ਕੋਲ ਨੇ। ਮੈਂ ਇਹ ਨਹੀਂ ਕਹਿੰਦਾ ਕਿ ਇਹ ਕੋਈ ਨੀਤੀ ਨਹੀਂ ਹੈਗੀ, ਖੇਤੀਬਾੜੀ ਨੀਤੀ ਹੈਗੀ, ਇਹ ਵੱਖ ਵੱਖ ਟਾਈਮ ਤੇ ਵੱਖ ਵੱਖ ਤਰ੍ਹਾਂ ਦੀ ਰਹੀ ਹੈ। ਜਦੋਂ 60ਵਿਆਂ 'ਚ ਅਸੀਂ ਅਮੈਰੀਕਾ ਤੋਂ PL 480 ਥੱਲੇ ਅਨਾਜ ਮੰਗਵਾ ਰਹੇ ਸੀ ਤਾਂ ਉਸ ਮੌਕੇ 'ਤੇ ਜਿਹੜੀ ਖੇਤੀਬਾੜੀ ਨੀਤੀ ਸੀ ਉਹ ਸੀ ਕਿ ਕਿਸਾਨਾਂ ਨੂੰ ਵੱਧ ਤੋਂ ਵੱਧ ਇਨਸੈਂਟਿਵ ਦਿੱਤਾ ਜਾਵੇ, ਇਹ ਉਹਨੇ ਉਹਦਾ ਰੰਗ ਵੀ ਦਿਖਾਇਆ। ਫਿਰ ਲੰਬੇ ਟਾਈਮ ਤੋਂ 1970 ਤੋਂ ਲੈ ਕੇ ਅੱਜ ਤੱਕ 50 ਸਾਲ ਤੋਂ ਉੱਪਰ ਹੋ ਗਏ ਨੇ, ਖੇਤੀਬਾੜੀ ਨੀਤੀ ਜਿਹੜੀ ਹੈਗੀ ਕਿਸਾਨਾਂ ਦੇ ਜਾਂ ਖੇਤੀਬਾੜੀ ਕਰਨ ਵਾਲਿਆਂ ਦੇ ਵਿਰੁੱਧ ਬਣਾਈ ਹੋਈ ਹੈ, ਕਿਉਂਕਿ ਖੇਤੀਬਾੜੀ ਨੂੰ ਘਾਟੇ ਦਾ ਧੰਦਾ ਬਣਾਇਆ ਹੈ। ਇਸੇ ਕਰਕੇ ਇਸ ਸਮੇਂ ਦੌਰਾਨ ਤੁਸੀਂ ਕਿਸਾਨਾਂ ਤੇ ਖੇਤ ਮਜ਼ਦੂਰਾਂ ਜਾਂ ਛੋਟੇ ਪੇਂਡੂ ਕਾਰਗਰਾਂ ਦੇ ਖੁਦਕਸ਼ੀਆਂ ਦੇ ਵੱਧ ਰਹੇ ਅੰਕੜੇ ਵੀ ਦੇਖ ਸਕਦੇ ਹੋ। ਇਸ ਲਈ ਜਿਹੜੀ ਖੇਤੀਬਾੜੀ ਨੀਤੀ ਹੈ ਕੇਂਦਰ ਸਰਕਾਰ ਕੋਲ ਹੈ, ਪਰ ਇਹ ਕਿਸਾਨਾਂ ਦੇ ਪੱਖ 'ਚ ਨਹੀਂ ਹੈਗੀ ਜਾਂ ਖੇਤੀ ਕਰਨ ਵਾਲਿਆਂ ਦੇ ਪੱਖ 'ਚ ਨਹੀਂ ਜਾਂ ਖੇਤੀ ਦੇ ਨਿਰਭਰ ਵਰਗਾਂ ਦੇ ਹੱਕ 'ਚ ਨਹੀਂ ਹੈਗੀ। ਡਾਕਟਰ ਸਾਹਿਬ, ਤੁਸੀਂ ਹੱਕ ਦੀ ਗੱਲ ਕਰ ਰਹੇ ਹੋ, ਇਹ ਤਾਂ ਚਲੋ ਤੁਸੀਂ ਸਾਨੂੰ ਦੱਸਤਾ ਕਿ ਕੀ ਕਰੰਟ ਸਿਨੈਰੀਓ ਹੈ, ਰਾਈਟ? ਬਟ ਅਗਰ ਆਪਾਂ ਆਈਡੀਅਲ ਤੌਰ 'ਤੇ ਗੱਲ ਹੁਣ ਕਰਦੇ ਹਾਂ, ਯੂ ਨੋ ਕਿ ਸਿਨੈਰੀਓ ਕਿਸ ਤਰ੍ਹਾਂ ਹੋਣਾ ਚਾਹੀਦਾ, ਜਿੱਥੇ ਰਾਜਨੀਤੀ ਹੈਗੀ ਆ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਉਸ ਤਰ੍ਹਾਂ ਦੀ ਨਹੀਂ ਆ, ਕਿਸ ਤਰ੍ਹਾਂ ਦੀ ਖੇਤੀਬਾੜੀ ਨੀਤੀ ਹੋਣੀ ਚਾਹੀਦੀ ਹੈ ਆਈਡੀਅਲੀ ਤੁਹਾਡੇ ਖਿਆਲ 'ਚ? ਅਸ਼ਮਿਤਾ ਬੇਟੇ, ਇੱਕ ਹੁੰਦਾ ਰੂਲ ਆਫ ਲਾ, ਇੱਕ ਹੁੰਦਾ ਰੂਲ ਬਾਏ ਲਾ, ਹੈ ਨਾ? ਜਿਹੜੇ ਇਹ ਦੋ ਇੰਪੋਰਟੈਂਟ ਕਨਸੈਪਟ ਹੈ, ਦੋਨੋਂ ਡਿਫਰੈਂਟ ਹੈਗੇ। ਰੂਲ ਆਫ ਲਾ, ਲਾਅ ਲੋਕਾਂ ਲਈ ਬਣਨੇ ਚਾਹੀਦੇ ਨੇ, ਲੋਕਾਂ ਲਈ ਚੱਲਣੇ ਚਾਹੀਦੇ ਨੇ, ਹੈ ਨਾ? ਜਿਹੜਾ ਰੂਲ ਬਾਏ ਲਾ ਸਿਰਫ ਰੂਲ ਕਰਨ ਲਈ ਲਾਅ ਬਣਾ ਲੈਣਾ ਜਿਹੜਾ ਉਹ ਬਹੁਤਾ ਵਧੀਆ ਨਹੀਂ ਹੁੰਦਾ ਹੈਗਾ। ਜਿਹੜੇ ਇਹ ਤਿੰਨੇ ਕਾਨੂੰਨ ਬਣਾਏ ਗਏ ਨੇ ਇਹ ਰੂਲ ਬਾਏ ਲਾਅ ਵਾਲੀ ਕੈਟੇਗਰੀ 'ਚ ਆਉਂਦੇ ਨੇ, ਕਿਉਂਕਿ ਇਹਦੇ ਨਾਲ ਕਿਸਾਨ, ਖੇਤ ਮਜ਼ਦੂਰ, ਪੇਂਡੂ ਛੋਟਾ ਕਾਰੀਗਰ ਅਤੇ ਪੂਰਾ ਪੂਰਾ ਖਪਤਕਾਰ ਵਰਗ ਇਹਦੇ ਮਤਲਬ ਜਿਹੜਾ ਹੈਗਾ ਬਹੁਤ ਥੱਲੇ ਆ ਰਿਹਾ ਜਾਂ ਬਹੁਤ ਮਾੜੇ ਪਾਸੇ ਨੂੰ ਆ ਰਿਹਾ ਜਾਂ ਉਹਦਾ ਉਜਾੜਾ ਐਪਰੈਂਟਲੀ ਦਿਖ ਰਿਹਾ ਹੈਗਾ। ਤੇ ਤੁਸੀਂ ਗੱਲ ਕੀਤੀ ਖੇਤੀਬਾੜੀ ਨੀਤੀ ਦੀ, ਖੇਤੀਬਾੜੀ ਨੀਤੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਘੱਟੋ ਘੱਟ ਖੇਤੀਬਾੜੀ ਨੀਤੀ ਇਸ ਤਰ੍ਹਾਂ ਦੀ ਹੋਵੇ ਕਿ ਸਾਡੇ ਦੇਸ਼ ਦੀ 50% ਦੇ ਨਜ਼ਦੀਕ ਆਬਾਦੀ ਖੇਤੀਬਾੜੀ 'ਤੇ ਨਿਰਭਰ ਹੈ, ਉਹਨੂੰ ਰਾਸ਼ਟਰੀ 50% ਤੇ ਉਹਦੇ ਵਿੱਚੋਂ 86% ਮਾਰਜਨਲ ਤੇ ਸਮਾਲ ਫਾਰਮਰ ਹੈ,
ਮਾਰਜਨ ਫਾਰਮਰ ਉਹ ਜਿਨ੍ਹਾਂ ਕੋਲ 2.5 ਏਕੜ ਤੋਂ ਘੱਟ ਜ਼ਮੀਨ ਹੈ 1 ਹੈਕਟੇਅਰ ਤੋਂ, ਤੇ ਸਮਾਲ ਫਾਰਮਰ ਉਹ ਜਿਹਦੇ ਕੋਲ 1 ਹੈਕਟੇਅਰ ਤੋਂ ਲੈ ਕੇ 2 ਹੈਕਟੇਅਰ ਤੋਂ ਘੱਟ ਤੱਕ ਜ਼ਮੀਨ ਹੈ, ਭਾਵੇਂ 5 ਏਕੜ ਤੋਂ ਘੱਟ ਜ਼ਮੀਨ ਹੈਗੀ ਉਹ ਨੇ। ਤੇ ਇਸ ਤੋਂ ਬਿਨਾਂ ਖੇਤੀਬਾੜੀ ਖੇਤਰ 'ਚ ਦੋ ਹੋਰ ਵਰਗ ਹੈਗੇ, ਜਾਂ ਖੇਤੀਬਾੜੀ ਪੇਂਡੂ ਆਰਥਿਕਤਾ ਦੀ ਪੌੜੀ ਦੇ ਥੱਲੇ ਵਾਲੇ ਦੋ ਡੰਡੇ ਖੇਤ ਮਜ਼ਦੂਰ ਤੇ ਪੇਂਡੂ ਛੋਟੇ ਕਾਰੀਗਰ ਨੇ, ਉਹਦਾ ਜ਼ਮੀਨ ਵਿਹਾਉਣੇ ਨੇ। ਇਸ ਲਈ ਸਮਾਲ ਐਂਡ ਮਾਰਜਨ ਫਾਰਮਰਸ, ਐਗਰੀਕਲਚਰ ਲੇਬਰਸ ਤੇ ਰੂਰਲ ਆਰਟੀਜ਼ਨਸ, ਇਹ ਉਹਨਾਂ ਬਾਰੇ ਵੀ ਸੋਚਣਾ ਪਊਗਾ। ਖੇਤੀਬਾੜੀ ਨੀਤੀ 'ਚ ਇੱਕ ਗੱਲ ਅਕਸਰ ਜ਼ੋਰ ਦਿੱਤਾ ਜਾਂਦਾ ਫਾਰਮਰ ਯੂਨੀਅਨਸ ਵੱਲੋਂ ਜਾਂ ਬਹੁਤੇ ਪੋਲੀਟੀਕਲ ਪਾਰਟੀ ਵੱਲੋਂ, ਉਹ ਹੈ ਮਿਨੀਮਮ ਸਪੋਰਟ ਪ੍ਰਾਈਸ ਦਾ। ਉਹ ਹੁਣ ਵੀ ਇਹਦੇ ਲਈ ਲੜ ਰਹੇ ਨੇ ਤੇ ਇਹਦੀ ਲੀਗਲ ਗਰੰਟੀ ਵੀ ਚਾਹੁੰਦੇ ਆ। ਇਹ 'ਚ ਕੋਈ ਦੋ ਰਾਇਆ ਵੀ ਨਹੀਂ ਕਿ ਸਰਕਾਰ ਨੂੰ ਜਿਹੜਾ ਅਨਾਜ ਚਾਹੀਦਾ ਜਾਂ ਜਿਹੜੇ ਐਗਰੀਕਲਚਰ ਪ੍ਰੋਡਕਟ ਚਾਹੀਦੇ ਆ ਉਹਦੇ ਅਸ਼ੋਰਡ ਪ੍ਰਾਈਸ ਹੋਵੇ, ਉਹ ਰੈਮੂਨਰੇਟਿਵ ਹੋਵੇ। ਇਹ 'ਚ ਕੋਈ ਰੌਲਾ ਨਹੀਂ ਹੈਗਾ ਜੀ। ਸਵਾਮੀਨਾਥਨ ਕਮਿਸ਼ਨ ਦਾ ਰੌਲਾ ਚੱਲਦਾ ਰਿਹਾ ਪਹਿਲਾਂ 2014 ਤੋਂ ਪਹਿਲਾਂ ਵੀ, ਇਹਨਾਂ ਨੇ ਐਨਡੀਏ ਗਵਰਨਮੈਂਟ ਬਣਨ ਤੋਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਉਹਨੂੰ ਲਾਗੂ ਕਰਾਂਗੇ। ਬਾਅਦ 'ਚ ਸੁਪਰੀਮ ਕੋਰਟ 'ਚ ਬਿਆਨ ਦੇ ਕੇ ਕਿਹਾ ਸੀ ਅਸੀਂ ਇਹਨੂੰ ਲਾਗੂ ਨਹੀਂ ਕਰ ਸਕਦੇ ਕਿਉਂਕਿ ਮਾਰਕੀਟ ਲੜਖੜਾ ਆ ਜੂਗੀ, ਤੇ ਬਾਅਦ ਫਿਰ ਹੁਣ ਕਹਿੰਦਾ ਵੀ ਲਾਗੂ ਕਰਤਾ। ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਕਮੈਂਡੇਸ਼ਨ ਹੈ ਉਹ ਹੈ ਕੋਸਟ ਆਫ ਪ੍ਰੋਡਕਸ਼ਨ, ਇੰਪਿਊਟਡ ਕੋਸਟ ਐਂਡ ਪੇਡ ਆਊਟ ਕੋਸਟ ਐਂਡ ਇੰਪਿਊਟਡ ਕੋਸਟ, ਜਿੰਨੀਆਂ ਮਾਰਕੀਟ 'ਚੋਂ ਪ੍ਰੋਡਕਟ ਇਨਪੁਟਸ ਖਰੀਦੇ ਉਹਦੀ, ਜਿੰਨੇ ਆਪਦੇ ਕੋਲੋਂ ਲਾਏ ਉਹਦੀ ਸਾਰੇ ਦੀ ਜਿਹੜੀ ਹੈਗੀ ਕੋਸਟ, ਉਹਨੂੰ ਟੋਟਲ ਕੋਸਟ ਕਹਿੰਦੇ ਆ। ਉਹਦੇ 50% ਪ੍ਰੋਫਿਟ ਦੀ ਗੱਲ ਕਰਦੇ C2 ਕੋਸਟ ਦੀ ਗੱਲ ਜੀ। ਪਰ ਅਫਸੋਸ ਇਹ ਹੈ ਕਿ ਅੱਜ ਤੱਕ ਵੀ ਇਹ ਨਹੀਂ ਹੋ ਰਿਹਾ ਹੈਗਾ। ਤੇ ਹੁਣ ਖੇਤੀਬਾੜੀ ਨੀਤੀ 'ਚ ਕਿੱਧਰ ਨੂੰ ਆਵੇ? ਖੇਤੀਬਾੜੀ ਨੀਤੀ ਇਸ ਤਰ੍ਹਾਂ ਦੀ ਹੋਵੇ ਕਿ ਜਿਹੜੇ 50% ਦੇ ਨਜ਼ਦੀਕ ਆਬਾਦੀ ਖੇਤੀਬਾੜੀ 'ਤੇ ਨਿਰਭਰ ਹੈ, ਉਹਨਾਂ ਜ਼ਿੰਦਗੀ ਦੀਆਂ ਮੁੱਢਲੀਆਂ 7 ਲੋੜਾਂ, ਰੋਟੀ, ਕੱਪੜਾ, ਮਕਾਨ, ਸਿੱਖਿਆ, ਸਿਹਤ ਸੰਭਾਲ, ਸਾਫ ਵਾਤਾਵਰਨ ਅਤੇ ਸਮਾਜਿਕ ਸੁਰੱਖਿਆ ਰਿਸਪੈਕਟੇਬਲ ਢੰਗ ਨਾਲ ਪੂਰੀਆਂ ਹੋ ਸਕਣ। ਇਸ ਲਈ ਮਿਨੀਮਮ ਸਪੋਰਟ ਪ੍ਰਾਈਸ ਤਾਂ ਰੱਖਣੀ ਪਊਗੀ ਕਿ ਉਹ ਰੈਮੂਨਰੇਟਿਵ ਹੋਵੇ ਤਾਂ ਕਿ ਕਿਸਾਨੀ ਬਚੀ ਰਹੇ। ਉਹਦੇ ਨਾਲ ਨਾਲ ਥੱਲੇ ਵਾਲੀ ਕਿਸਾਨੀ 86% ਉਹਨਾਂ ਕੋਲ ਤਾਂ ਮਾਰਕੀਟ 'ਚ ਵੇਚਣ ਲਈ ਬਹੁਤ ਘੱਟ ਹੁੰਦਾ ਹੈਗਾ, ਤੇ ਉਹਨਾਂ ਲਈ ਕੁਛ ਹੋਰ ਕਰਨਾ ਪਊਗਾ। ਅਤੇ ਦੂਜੇ ਪਾਸੇ ਜਿਹੜੇ ਜਿਹਨਾਂ ਕੋਲ ਜ਼ਮੀਨ ਹੀ ਨਹੀਂ ਹੈਗੀ, ਆਪਦੀ ਲੇਬਰ ਵੇਚਣ ਤੋਂ ਸਵੈ ਕੁਛ ਨਹੀਂ ਹੈ, ਖੇਤ ਮਜ਼ਦੂਰ ਤੇ ਉਹਦੇ ਵੀ ਇੰਟਰਸਟ ਪ੍ਰੋਟੈਕਟ ਕਰਨੇ ਪੈਣਗੇ। ਇੱਕ ਅਕਸਰ ਕੁਛ ਵਿਦਵਾਨ ਲੋਕ ਕਹਿੰਦੇ ਨੇ ਕਿ 10 ਏਕੜ ਤੋਂ ਘੱਟ ਦਾ ਜਿਹੜਾ ਫਾਰਮ ਆ ਉਹ ਵਾਇਬਲ ਨਹੀਂ, ਕੁਛ ਕਹਿੰਦੇ ਆ 2 ਹੈਕਟੇਅਰ ਤੋਂ 5 ਏਕੜ ਵਾਲਾ ਵਾਇਬਲ ਨਹੀਂ, ਕੋਈ ਕਹਿੰਦਾ ਹੈ 1 ਹੈਕਟੇਅਰ ਵਾਲਾ ਵਾਇਬਲ ਨਹੀਂ। ਪਰ ਮੇਰੀ ਇੱਥੇ ਉਹਨਾਂ ਨਾਲ ਸਹਿਮਤੀ ਹੈ, ਕਾਰਨ ਇਹ ਹੈ ਜਾਪਾਨ 'ਚ ਜਿਹੜੇ ਬਹੁਤੇ ਫਾਰਮ ਨੇ ਉਹ 1 ਚੌ ਦੇ ਨੇ, 1 ਚੌ ਹੁੰਦਾ 2.47 ਏਕੜ, ਭਾਵੇਂ 2.5 ਏਕੜ ਦਾ ਮੂਲ ਜਾਂ ਘੱਟ ਹੈ, ਉੱਥੇ ਕਿਵੇਂ ਕਾਮਯਾਬ ਹੈ? ਉਹ OECD ਦੇਸ਼ਾਂ 'ਚੋਂ ਇੱਕ ਦੇਸ਼ ਹੈਗਾ। ਤੁਹਾਡਾ ਦੇਸ਼ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਸਬਸਿਡੀ ਦਿੰਦਾ, ਦੁਨੀਆ ਸਭ ਤੋਂ ਵੱਧ ਸਬਸਿਡੀ ਦੇ ਰਿਹਾ ਪਰ ਫਾਰਮ, ਪਰ OECD ਕੰਟਰੀ ਵੀ ਬਹੁਤ ਸਬਸਿਡੀ ਦੇ ਰਹੇ ਨੇ। ਇਸ ਕਰਕੇ ਜਾਪਾਨ ਦੇ ਵਿੱਚ ਜੇ 2.5 ਏਕੜ ਤੋਂ ਮੂਲ ਹੀ ਘੱਟ ਜ਼ਮੀਨ ਵਾਲਾ ਫਾਰਮਰ ਵਾਇਬਲ ਹੈਗਾ ਜਿਹੜਾ, ਉਹਨੂੰ ਇੰਨੀ ਸਬਸਿਡੀ ਦਿੱਤੀ ਜਾਂਦੀ ਹੈ। ਤੇ ਜਾਪਾਨ ਦੇ ਵਿੱਚ ਇੱਕ ਮੇਨ ਕ੍ਰੋਪ ਆ ਉਹ ਹੈਗੀ ਪੈਡੀ ਦੀ, ਉਹਨਾਂ ਦੀ ਪ੍ਰੋਡਕਟੀਵਿਟੀ ਸਾਡੇ ਨਾਲੋਂ, ਇੰਡੀਆ ਨਾਲੋਂ ਦੁੱਗਣੀ ਹੈ, ਆਲਮੋਸਟ ਦੁੱਗਣੀ ਹੈ, ਹੈਨਾ। ਜੇ ਉਹਦੀ ਪ੍ਰੋਡਕਟੀਵਿਟੀ ਦੁੱਗਣੀ ਹੈ ਤੇ ਉੱਥੇ ਫਾਰਮਰ ਵਾਇਬਲ ਹੈਗਾ, ਇਹ ਤਾਂ ਫਿਰ ਗੌਰਮੈਂਟ ਪਾਲਿਸੀ ਦਾ ਹੈਗਾ। ਸੋ ਇੱਥੇ ਜਿਹੜਾ ਮੇਨ ਮੁੱਦਾ ਹੈਗਾ ਇਹ ਹੈ ਕਿ ਨੈਸ਼ਨਲ ਇਨਕਮ ਦੇ ਵਿੱਚੋਂ 50% ਆਬਾਦੀ ਨੂੰ 16% ਨਹੀਂ ਉਸ ਤੋਂ ਬਣਦਾ, ਉਹਦਾ ਵੱਧ ਹਿੱਸਾ ਦਿੱਤਾ ਜਾਵੇ ਤਾਂ ਕਿ ਉਹ ਤੇ ਲੋੜਾਂ ਪੂਰੀਆਂ ਕਰ ਸਕਣ। ਪਰ ਧਿਆਨ ਰੱਖਣਾ ਪਊਗਾ ਕਿ ਮਾਰਜਨਲ ਤੇ ਸਮਾਲ ਫਾਰਮਰ ਦਾ ਖਾਸ ਖਿਆਲ ਰੱਖਣਾ ਪਊਗਾ, ਤੇ ਜਿਹੜੇ ਲੈਂਡਲੈਸ 2 ਐਗਰੀਕਲਚਰ ਲੇਬਰ ਤੇ ਰੂਰਲ ਆਰਟੀਜ਼ਨ ਦਾ, ਉਹਨਾਂ ਦਾ ਵੱਧ ਧਿਆਨ ਰੱਖਣਾ ਪਊਗਾ। ਇਹ ਗ੍ਰਾਂਟਸ ਦੇ ਕੇ ਹੋ ਸਕਦਾ ਹੈਗਾ, ਇਹ ਸਬਸਿਡੀ ਦੇ ਕੇ ਹੋ ਸਕਦਾ ਹੈ, ਇਹ ਹੋਰ ਇਨਕਮ ਜਨਰੇਸ਼ਨ ਦੇ ਸਾਧਨਾਂ ਦੁਆਰਾ ਹੋ ਸਕਦਾ। ਡਾਕਟਰ ਸਾਹਿਬ, ਤੁਸੀਂ ਜੋ ਇਹ ਸਾਨੂੰ ਰੋਡ ਮੈਪ ਦਿੱਤਾ ਹੈ ਇਹਦੇ ਨਾਲ ਸੁਣ ਕੇ ਤਾਂ ਲੱਗਦਾ ਹੈ ਕਿ ਹੱਲ ਤਾਂ ਮਤਲਬ ਕਾਫੀ ਸੌਖਾ ਹੈ ਅਗਰ ਕਰਨ ਜੋਗੇ ਆਪਾਂ ਬਣੀਏ, ਹੈ ਨਾ। ਬਟ ਵੰਸ ਅਗੇਨ ਇੱਥੇ ਉਹੀ ਚੀਜ਼ ਵਿੱਚ ਆ ਜਾਂਦੀ ਹੈ ਕਿ ਭਾਵੇਂ ਉਹ ਸਵਾਮੀਨਾਥਨ ਰਿਪੋਰਟ ਦੀ ਰੈਕਮੈਂਡੇਸ਼ਨਸ ਹੋਣ, ਭਾਵੇਂ ਉਹ ਵੱਖ ਵੱਖ ਇਸ ਵੇਲੇ ਮੈਂ ਕਹਾਂਗੀ ਇੰਡੀਆ ਦੇ ਜੋ ਲੀਡਿੰਗ ਐਗਰੀਕਲਚਰਲ ਐਕਸਪਰਟਸ ਹਨ ਉਹਨਾਂ ਦੀ ਵੱਖ ਵੱਖ ਓਪੀਨੀਅਨਸ ਇਸ ਮਸਲੇ ਬਾਰੇ ਜੋ ਉਹਨਾਂ ਨੇ ਸਾਂਝੀ ਕੀਤੀਆਂ, ਉਹਨਾਂ ਨੂੰ ਅਪਲਾਈ ਨਹੀਂ ਕੀਤਾ ਜਾ ਰਿਹਾ। ਇੱਥੇ ਰਾਜਨੀਤੀ ਕਿੱਥੇ ਇੱਕ ਫੇਲ ਹੋ ਰਹੀ ਹੈ, ਅਤੇ ਜਿੱਥੇ ਜੋ ਐਗਜ਼ਿਸਟਿੰਗ ਮਾਡਲ ਹੈ ਅਗਰ ਉਹ ਫੇਲ ਹੋ ਰਿਹਾ ਹੈ ਤਾਂ ਕੀ ਇੱਕ ਨਵੇਂ ਮਾਡਲ ਦੀ ਲੋੜ ਹੈ? ਇਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ। ਇੱਕ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕਦੇ ਹਾਂ। ਡਾਕਟਰ ਗਿਆਨ ਸਿੰਘ ਜੀ, ਕਿੱਥੇ ਨਾ ਜਾਓ, ਗੱਲ ਇਸੇ ਤਰ੍ਹਾਂ ਜਾਰੀ ਰਹੇਗੀ। ਵਿਊਅਰਸ, ਤੁਸੀਂ ਵੀ ਸਾਡੇ ਨਾਲ ਜੁੜੇ ਰਹੋ, ਲਾਈਵ ਤੁਹਾਡੇ ਨਾਲ ਅੱਜ ਹਾਜ਼ਰ ਹੋਏ ਹਾਂ। ਜ਼ਰੂਰ ਕਾਲ ਕਰਕੇ ਤੁਸੀਂ ਵੀ ਆਪਣੇ ਕੁਐਸਚਨਸ ਕਮੈਂਟਸ ਰੱਖ ਸਕਦੇ ਹੋ। ਬ੍ਰੇਕ ਤੋਂ ਉਸ ਪਾਰ।
ब्रेक तो बाद एक बार फिर सारे का स्वागत तुसी वेख रहे हो प्रोग्राम अज दा मुद्दा लाइव तुहाडे नाल अज जुड़े हाँ ते साडे गेस्ट डॉक्टर ज्ञान सिंह जी एक बार फिर डॉक्टर साहब तुहानू प्रोग्राम दे विच स्वागत करदी हाँ डॉक्टर साहब once again always a pleasure jo tusi sade naal judh ke vak vak topics te apni expertise sade naal share karde ho appreciate that doctor saab tusi sanu is kheti baadi rajneeti de mudde nu laake tusi sanu dass rahe si ke dekho agar rajneeti ne kheti baadi nu regulate karna hoye ta unna de kol vadu एग्जाम्पल्स है वादू सजैशनस रैकमेंडेशनस मतलब हल हैगा इस समस्या का काफ़ी वैल रिसर्चड एंड थॉट आउट हल है एंड वक् वक् सैगमेंट्स पॉपुलेशन दे लई एग्जिस्ट करते हैं भावें वह अपना वड्डा किसान होए मीडियम या छोटा किसान होए मजदूर होए अपने किसी दलित कम्यूनिटी या किसी होर वक्री कम्यूनिटी का होए लैंडलैस होए सारियां लई मतलब एक जगह हैगी राइट उहदे विच लैंड रिफॉर्म की भी तुसीं गल कीती बट मसला तो यही बन जाता ना कि हाले तक उस मुकाम तक क्यों नहीं आप पहुँचे राइट इस चीज़ का जवाब मतलब भावें तुसी कॉरपोरेट कह लो या सरकार दे मतलब यू नो एक पासे दा टिल्ट कह लो जो भी उहदा कारण है अज मैं तुहाडे तो यह पुछना चाहती हाँ कि आने वाले समय दे विच इस राजनीति दे पक्ष नूं लैके जिथे हाले तक कोई मैं कहांगी पॉजिटिव प्रोग्रेस नहीं होया जो किसान दे हक दी गल है नहीं हुई उस चीज़ दे विच कोई ना कोई फर्क लैके आन लई की कुछ होना चाहिए डॉक्टर साहब वंस अगेन हले तक अगर इस तरह की राजनीति नहीं एग्जिस्ट करती तो जो आने वाले इलेक्शनस हैं उन्होंने सानू कोई उम्मीद रखनी चाहिए जो एक किसान लीडर है आगू हैं यूनियन लीडरस उन्होंने कुछ राजनीतिक पक्ष तो सोचना चाहिए है। मतलब तुहाडे ख्याल च इस चीज़ नू अगे लैके जाने लई की अगला कदम की होना चाहिए है? मैं बहुत संखेप च गल करूँगा इकोनॉमिक हिस्ट्री की 1929 तो 34 तक दुनिया च ग्रेट डिप्रैशन आया उस तो बाद जे एम केन्ज ने सुझा दिता कि मार्केट नू रेगुलेट करना पेगा तो पबलिक सैक्टर है जोड़ा उन्होंने अगे लिया पेगा उन्होंने शुरू होया 1935 तो शुरू हो गया तो 1947 तो 1980 तक का जोड़ा पीरियड है वैसटर्न कंट्री उन्होंने गोल्डन एरा पीरियड गोल्डन एरा कहते हैं कि उस मिडल क्लास इतने बड़ी स्ट्रेंथन हुई मिडल क्लास का हिस्सा नैशनल इनकम च बढ़िया पर 1980 तो ये इन्होंने कंट्री जोड़ा है इकोनॉमिक मॉडल चेंज हो गया तो प्रो कारपोरेट प्रो कैपिटलिस्ट मॉडल आया तो असी 1991 तो न्यू इकोनॉमिक पॉलिसी के थले लिबरलाइजेशन प्राइवेटाइजेशन ग्लोबलाइजेशन ने पॉलिसी के थले उधर नवी आर्थिक नीतियां लिया उस तो बाद साढ़े देश उपरले 1% तो थले 99% जोड़ा आर्थिक पाड़ा तो वह करके सोशल ज होर बाकी पाड़े ने जोड़े वो लगातार वे आ रहे हैं हुण रौला है कि इहनू किवें ठीक किया जाए पहला एक इहदा पक्ष समझण वाला है कि सस्टेनेबल डिवेलपमेंट की रिपोर्ट हाले हफ्ता क पहला आ के हटी है उस साडा रैंक बहुत ही थले आ गया इतों तक साढ़े नेबरिंग सत नेबरिंग कंट्री जोड़े है सत्त उस भी थले है ब्रिक्स चो भी थले है साउथ एशियन कंट्री जोड़े चार है साढ़े बिल्कुल छोटे छोटे गरीब मतलब मुल्क ने उन्होंने भी थले है जे साढ़े को टिकाऊ विकास नहीं है फिर असी किस तरह का विकास कर रहे हैं इस तरह का पट पिया सोना जिहड़ा कन्ना नूं खावे जे कन्ने फट जाण फिर वह बड़े बड़े पाए हुए असी की करांगे कन्ना च है ना तो गल है कि सानू टिकाऊ जिहड़ा विकास है वह ड्यूर सस्टेनेबल चाहिए हैगा जिहड़ियां पॉलिसीज ने सस्टेनेबल चाहिए ने इसलिए सानू इकोनॉमिक मॉडल तो बदलना पेगा जिहड़ा प्रो कारपोरेट या कैपीटलिस्ट मॉडल है वह नहीं सानू प्रो पीपल नेचर फ्रेंडली मॉडल अपनाना पैना हुण तुहाडा अगला सवाल है कि ये कोई बहुत ही डिवेलपमेंट नहीं हुई नहीं मैनू तो लगता है कि डिवेलपमेंट है एक तो इतिहासिक डिवेलपमेंट है किसान खेत मजदूर ते होर किरती वर्ग बड़े तौर पर संघर्ष लिए अगे आए हैं जी एस्केपिज्म की गल सी उतो वह संघर्ष वाल आए हैं तो एक खूबसूरत यह है कि उनका संघर्ष है जिहड़ा वह डेमोक्रेटिक पीसफुल वे ना चल रहा है ते कोई भी एक इंसीडेंट इस तरह का नहीं जिहड़ा कोई उधर हो मामूली जिहा इंसीडेंट होया सी लाल किले वाला वह सारे लोगों ने कंडेम किया लोग आइसोलेट हो गए हुण गल हैगी कि किसानां दी जिहड़ी पोलीटिकल पार्टी दी भी पोलीटिकल पार्टी दे विच भी गल चली है
ਜਿਹੜੇ ਸਾਡੇ ਕਿਸਾਨ ਨੇ ਜੇ ਅਸੀਂ ਇਹ ਕਾਨੂੰਨ ਰੱਖੇ ਜਾਂ ਇਸ ਤਰ੍ਹਾਂ ਦੀਆਂ ਇਕਨੋਮਿਕ ਪਾਲਿਸੀਜ਼ ਰੱਖੀਆਂ ਜਾਂ ਇਹ ਇਕਨੋਮਿਕ ਮਾਡਲ ਰੱਖਿਆ ਤਾਂ ਅਸੀਂ ਮੁੜ ਕੇ 60ਵੇਂ ਵਾਲੀ ਸਿਚੁਏਸ਼ਨ 'ਚ ਨਾ ਚੱਲ ਜਾਈਏ ਜਿੱਥੇ ਅਨਾਜ ਮੰਗਵਾਉਣ ਲਈ ਬਾਹਰਲੇ ਦੇਸ਼ਾਂ ਅੱਗੇ ਸਾਨੂੰ ਇਹ ਹੱਥ ਅੱਡਣਾ ਪਵੇ ਜਾਂ ਉਹਨੇ ਟਰਮ ਐਂਡ ਕੰਡੀਸ਼ਨਸ ਮੰਨਣੀਆਂ ਪੈਣ। ਇਸ ਕਰਕੇ ਇਹ ਪਾਰਲੀਮੈਂਟ ਮੈਂਬਰ, ਵੱਖ ਵੱਖ ਅਸੈਂਬਲੀ ਦੇ ਮੈਂਬਰ ਅਤੇ ਹੋਰ ਪੋਲੀਟੀਕਲ ਪਾਰਟੀਜ਼ ਇਹ ਬਿਆਨ ਦੇਣ ਲੱਗੀਆਂ ਨੇ ਕਿ ਸਾਨੂੰ ਐਗਰੀਕਲਚਰ ਪਾਲਿਸੀ ਨੂੰ ਠੀਕ ਕਰਨਾ ਪਊਗਾ, ਪਰ ਕਿਸਾਨ ਠੀਕ ਪਾਸੇ ਵੱਲ ਚੱਲ ਰਹੇ ਨੇ, ਹਾਲੇ ਉਹ ਆਪਦਾ ਇਹ ਸੰਘਰਸ਼ ਵੱਲ ਨੇ। ਅਤੇ ਗੱਲ ਹੈ ਕਿ ਪੋਲੀਟੀਕਲ ਪ੍ਰੈਸ਼ਰ ਦਾ ਜਾਂ ਪੋਲੀਟੀਕਲ ਪਾਰਟੀ ਦਾ ਇਹ ਉਹ ਤਾਂ ਜਿਹੜਾ ਹੈਗਾ ਕਿ ਪੋਲੀਟੀਕਲ ਪਾਰਟੀਜ਼ ਬਣਦਿਆਂ ਰਹਿੰਦੀਆਂ, ਟੁੱਟਦਿਆਂ ਰਹਿੰਦੀਆਂ, ਭੱਜਦਿਆਂ ਰਹਿੰਦੀਆਂ, ਪਰ ਇੱਥੇ ਇੱਕ ਲੋੜ ਹੈਗੀ ਕਿ ਜਿਹੜਾ ਕਿਰਤੀ ਵਰਗ ਹੈ ਉਹ 'ਚ ਕਿਸਾਨ ਹੈ, ਮਜ਼ਦੂਰ ਹੈ, ਪੇਂਡੂ ਕਾਰੀਗਰ ਹੈ ਜਾਂ ਹੋਰ ਦੂਜੀ ਲੇਬਰ ਹੈ, ਉਹਨਾਂ ਨੂੰ ਵੀ ਇੱਧਰ ਨੂੰ ਸੋਚਣਾ ਪਊਗਾ। ਪਰ ਸੋਚਣ ਲੱਗੇ ਉਹਨਾਂ ਨੂੰ ਬਹੁਤ ਸਿਆਣਪ ਤੋਂ ਕੰਮ ਲੈਣਾ ਪਊਗਾ, ਕਿਉਂਕਿ ਪੰਜਾਬ ਤੋਂ ਮੈਂ ਹਾਂ, ਪੰਜਾਬ ਦੇ ਵਿੱਚ ਫਿਊਡਲ ਲੈਂਡਲੋਰਡ ਖਤਮ ਹੋ ਗਏ, ਕੋਈ ਇੱਕ ਦੋ ਚਾਰ ਕਾਨੂੰਨੀ ਚੋਰੀਆਂ ਨਾਲ ਬੈਠੇ ਹੋਣ ਬੈਠੇ ਹੋਣ, ਪਰ ਸਾਡੀ ਫਿਊਡਲ ਸੋਚ ਹਲੇ ਵੀ ਮਰੀ ਨਹੀਂ ਹੈਗੀ ਕਿ ਹੁਣ ਖੇਤ ਮਜ਼ਦੂਰ ਨੇ, ਅੱਜ ਪੈਡੀ ਪਲਾਂਟੇਸ਼ਨ ਦਾ ਕੰਮ ਚੱਲ ਰਿਹਾ, ਜੇ ਪੈਡੀ ਪਲਾਂਟੇਸ਼ਨ ਦਾ ਕੰਮ ਚੱਲੇ 4 ਪੈਸੇ ਜੇ ਉਹਨਾਂ ਨੂੰ ਵੱਧ ਮਿਲਦੇ ਨੇ, ਭਾਵੇਂ ਉਹ ਟਾਵ ਰੇਅਰ ਐਗਜ਼ਾਮਪਲ ਦੇ ਨੇ ਕਿ ਉਹਨਾਂ ਨੇ ਸੀਲਿੰਗ ਕਰਤੀ ਰੇਟ ਦੀ, ਜੇ ਇਸ ਤੋਂ ਵੱਧ ਲਊਗਾ ਤਾਂ ਜਿਹੜਾ ਫਾਰਮਰ ਦਊਗਾ ਉਹਨੂੰ 50,000 ਜੁਰਮਾਨਾ ਜਾਂ ਉਹਨਾਂ ਨੂੰ ਕੰਮ 'ਤੇ ਲਾਇਆ ਜਾਊਗਾ ਜਾਂ ਉਹਨਾਂ ਨੂੰ ਆਹ ਕੀਤਾ ਜਾਊਗਾ। ਇਹ ਜਿਹੜੀ ਫਿਊਡਲ ਸੋਚ ਹੈ ਮਾਰਨੀ ਪਊਗੀ ਸਾਨੂੰ, ਜਿਹੜੇ ਥੱਲੇ ਵਾਲੇ ਸੈਕਸ਼ਨ ਹੈ ਜਿਹਨਾਂ ਤੋਂ ਬਿਨਾਂ ਖੇਤੀਬਾੜੀ ਸੰਭਵ ਹੀ ਨਹੀਂ, ਖੇਤ ਮਜ਼ਦੂਰ ਹੈ, ਪੇਂਡੂ ਕਾਰੀਗਰ ਹੈ ਜਾਂ ਹੋਰ ਮਜ਼ਦੂਰ ਹੈ, ਇਹ ਉਹਦੇ ਹਿੱਤਾਂ ਦਾ ਵੀ ਖਿਆਲ ਰੱਖਣਾ ਪਊਗਾ। ਇਸ ਲਈ ਕਿਸਾਨ ਮਜ਼ਦੂਰ ਰਲ ਕੇ ਜਿਹੜੀ ਜੇ ਪੋਲੀਟੀਕਲ ਆਊਟਫਿਟ ਵੱਲ ਆਉਂਦੇ ਨੇ ਤਾਂ ਉਹਨਾਂ ਨੂੰ ਸਾਰਿਆਂ ਦੇ ਇੰਟਰਸਟ ਦਾ ਖਿਆਲ ਰੱਖਣਾ ਪਊਗਾ। ਐਬਸੋਲੂਟਲੀ ਡਾਕਟਰ ਸਾਹਿਬ, ਕੁਝ ਕਾਲਰਸ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ ਰਾਜਨੀਤੀ ਦੀ ਗੱਲ ਹੋ ਰਹੀ ਆ, ਬਿਲਕੁਲ ਰਾਜਨੀਤੀ ਹੈਗੀ ਆ, ਕਦੀ ਪੰਜਾਬ ਚ ਨੀ, ਕਦੀ ਹਰਿਆਣੇ ਚ ਨੀ ਜਾਂ ਇੰਡੀਆ ਚ ਨੀ, ਉਹ ਇੱਥੇ ਵੀ ਇਸ ਮੁੱਦੇ ਤੇ ਰਾਜਨੀਤੀ ਹੈ। ਜਿਵੇਂ ਤੁਹਾਨੂੰ ਸ਼ਾਇਦ ਤੁਹਾਡਾ ਮੀਡੀਆ ਜਿਹੜਾ ਆ ਜਸ ਪੰਜਾਬੀ ਦਾ ਕਵਰ ਕਰਦਾ ਆ, 7 ਮਾਰਚ ਤੋਂ ਕੰਟੀਨਿਊਡ ਇੱਕ ਸੰਘਰਸ਼ ਜਿਹੜਾ ਆ ਵਾਈਟ ਹਾਊਸ ਸਾਹਮਣੇ ਚੱਲਿਆ ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ ਜੀ, ਸਵਾ ਜਸ ਪੰਜਾਬੀ ਤੋਂ ਹੋਰ ਕਿਸੇ ਮੀਡੀਆ ਨੇ ਉਹਨੂੰ ਕਵਰ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਗੱਲਾਂ ਕਰਨ ਵਾਲੇ ਬਣੇ ਜੀ ਜੀ। ਮੈਂ ਇਹ ਗੱਲ ਦਾ ਕਹਿੰਦਾ ਕਿ ਕੱਲੇ ਬੰਦੇ ਹੀ ਨੀ, ਆਦਮੀ ਨੀ, ਔਰਤਾਂ ਵੀ ਇਸ ਸੰਘਰਸ਼ ਦੇ ਵਿੱਚ ਜਿਹੜੀਆਂ ਨੇ ਬੜੀਆਂ ਵੱਧ ਚੜ੍ਹ ਚੜ੍ਹ ਹਿੱਸਾ ਤੇ ਆਇਆ। 7 ਮਾਰਚ ਲੇਡੀਜ਼ ਡੇ ਤੇ ਉਹਨਾਂ ਨੇ ਆਪਣਾ ਇਹ ਸਟੈਪ ਸ਼ੁਰੂ ਕੀਤਾ ਸੀਗਾ ਜੀ, 8 ਮਾਰਚ ਨੂੰ, ਉਹ ਜਿਹੜਾ ਹਜੇ ਤੱਕ ਕੰਟੀਨਿਊ ਚੱਲ ਰਿਹਾ ਜੀ। ਉਸ ਸਮੇਂ ਲਈ ਉਸਨੂੰ ਅਸੀਂ ਬੰਦ ਕੀਤਾ ਸੀਗਾ ਇਸ ਕਰਕੇ ਕਿ ਲੋਕਾਂ ਦੇ ਕੰਮ ਖੁੱਲ ਗਏ, ਲੋਕੀ ਘੱਟ ਆਉਣੇ ਸ਼ੁਰੂ ਹੋ ਗਏ, ਪਰ ਐਵਰੀ ਸੈਚਰਡੇ ਸਾਡਾ ਦੁਬਾਰਾ ਅਪਕਮਿੰਗ ਸੈਚਰਡੇ ਤੋਂ ਕਾਫੀ ਲਾਭ ਕੇ ਸ਼ੁਰੂ ਕਰਾਂਗੇ ਜੀ ਜੀ ਜੀ। ਮੈਂ ਇੱਥੋਂ ਤੇ ਪੋਲੀਟੀਕਲ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਕਿਉਂ ਪਿੱਛੇ ਹੋ, ਵੋਟਰਾਂ ਵਾਸਤੇ ਤਾਂ ਤੁਸੀਂ ਅੱਗੇ ਹੋ ਜਾਂਦੇ ਹੋ, ਲੇਕਿਨ ਕਿਸਾਨੀ ਮੁੱਦੇ ਤੇ ਖੁੱਦ ਕੇ ਕਿਉਂ ਨੀ ਅੱਗੇ ਆਉਂਦੇ, ਤੁਹਾਨੂੰ ਕੀ ਮਜਬੂਰੀ ਹੈ? ਔਰ ਤੁਸੀਂ ਟਾਈਮ ਦੇ ਕੇ ਵੀ ਆਪਣੀਆਂ ਲੱਤਾਂ ਪਿੱਛੇ ਨੂੰ ਖਿੱਚ ਲੈਂਦੇ ਹੋ ਕੀ ਲੋਕਾਂ ਨੂੰ ਤੁਸੀਂ ਜਵਾਬ ਨਹੀਂ ਦੇਣਾ? ਅਸੀਂ ਕਿਸਾਨਾਂ ਦੇ ਪੋਤੇ ਹਾਂ, ਅਸੀਂ ਕਿਸਾਨਾਂ ਦੀਆਂ ਧੀਆਂ ਆ, ਪਹਿਲਾਂ ਕਿਸਾਨੀ ਪਾਰਟੀਆਂ ਬਾਅਦ ਜੀ ਜੀ ਜੀ। ਮੈਂ ਤੁਹਾਡੇ ਮੀਡੀਆ ਰਾਹੀਂ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਭਰਾਵਾਂ ਨੂੰ, ਸੱਜਣਾ ਮਿੱਤਰਾਂ, ਦੋਸਤਾਂ ਨੂੰ, ਭੈਣਾਂ ਨੂੰ, ਕਿ ਐਵਰੀ ਸੈਚਰਡੇ ਵਾਈਟ ਹਾਊਸ ਦੇ ਸਾਹਮਣੇ ਸੰਘਰਸ਼ ਜਿਹੜਾ ਆ ਕੰਟੀਨਿਊ ਚੱਲਿਆ ਕਰੇਗਾ। ਜੀ ਜੀ ਜੀ, ਥੈਂਕ ਯੂ ਸੋ ਮਚ ਹੁੰਦਲ ਜੀ, ਥੈਂਕ ਯੂ ਸੋ ਮਚ, ਆਮ ਸੋ ਗਲੈਡ ਤੁਸੀਂ ਸਾਡੇ ਖਾਸ ਕਰਕੇ ਜੋ ਈਸਟ ਕੋਸਟ ਦੇ ਸਾਡੇ ਦਰਸ਼ਕ ਹਨ ਉਹਨਾਂ ਤੱਕ ਇਹ ਗੱਲ ਪਹੁੰਚਾਈ। ਇੱਕ ਵਾਰੀ ਫਿਰ ਬਹੁਤ ਇੰਪੋਰਟੈਂਟ ਚੀਜ਼ ਹਰਜੀਤ ਸਿੰਘ ਹੁੰਦਲ ਜੀ ਨੇ ਸ਼ੇਅਰ ਕੀਤੀ ਕਿ ਵਾਸ਼ਿੰਗਟਨ DC ਦੇ ਵਿੱਚ ਵਾਈਟ ਹਾਊਸ ਦੇ ਅੱਗੇ ਹਰ ਵੀਕਐਂਡ ਪ੍ਰੋਟੈਸਟ ਚੱਲਦੀ ਹੈ ਇੱਥੇ ਦੀ ਕਮਿਊਨਿਟੀ ਵੱਲੋਂ, ਬਟ ਜੋ ਉੱਥੇ ਪ੍ਰੋਟੈਸਟ ਚੱਲ ਰਹੀ ਹੈ ਡਾਕਟਰ ਗਿਆਨ ਸਿੰਘ ਜੀ, ਉਹਦੀ ਆਪਾਂ ਇੱਕ ਵਾਰੀ ਫਿਰ ਲੋਕਾਂ ਨੂੰ ਯਾਦ ਦਿਲਾ ਰਹੇ ਹਾਂ, 200 ਦਿਨ ਹੋ ਗਏ ਸਿਰਫ ਤਾਂ ਸਿਰਫ ਦਿੱਲੀ ਵਾਲੇ ਪ੍ਰੋਟੈਸਟ ਨੂੰ, ਜੋ ਸਾਡੇ ਪੰਜਾਬ ਤੋਂ ਸੰਘਰਸ਼ ਚੱਲਿਆ ਉਹਨੂੰ ਤਾਂ ਹੋਰ ਕਿੰਨੇ ਜ਼ਿਆਦਾ ਮਹੀਨੇ ਹੋ ਚੁੱਕੇ ਆ ਇਸ ਵੇਲੇ, 500 ਮੌਤਾਂ ਵੀ ਆਪਾਂ
500 तो वादी इस वेले उन्हां दी भी गिनती हो गई है। काफ़ी अफसोस की एक गल है। बट जो एक राजनीतिक तौर पर इस चीज़ पर रिएक्शन होना चाहिए है वो इस वेले हले तक तो नहीं वेखन नूं मिल रहा। तुहाडे कहन तुहाडा ख्याल है डॉक्टर साहब कि ये चीज़ हो सकती है एंड शायद एक पार्टी भी बन सकती है अगर वो सही प्रायोरिटीज़ नूं मद्देनज़र रखते हुए बनती है। कुछ होर कॉलर साडे नाल जुड़ चुके, सत श्री अकाल, तुसीं ऑन एयर हो। ਸਤਿ ਸ਼੍ਰੀ ਅਕਾਲ ਜੀ, ਮੈਂ ਲਾਈਨ ਤੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ, ਦੱਸੋ ਜੀ। ਡਾਕਟਰ ਸਾਹਿਬ ਦੇਖੋ, ਪੋਲਿਟਿਕਸ ਦੀ ਗੱਲ ਚੱਲੀ ਹੈ, 22 ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੈ ਤੇ ਇਹ 2 ਦਿਨ ਪਹਿਲਾਂ ਜਿਹੜੇ ਆਪਣੇ ਟਕੈਤ ਸਾਹਿਬ ਨੇ ਉਹ ਬੀਬੀ ਮਮਤਾ ਬੈਨਰਜੀ ਨਾਲ ਮੀਟਿੰਗ ਕਰਕੇ ਆਏ ਨੇ। ਦੇਖੋ, ਪੰਜਾਬ ਦੇ ਲੋਕ ਥੋੜੇ ਹੈਗੇ ਨੇ ਭੋਲੇ, ਯੂਪੀ ਦੇ ਵਿੱਚ ਵੀ ਇਲੈਕਸ਼ਨ ਹੈ, ਇਹ ਗੱਲ ਕਿਹੜੇ ਪਾਸੇ ਨੂੰ ਜਾ ਰਹੀ ਹੈ? ਅੰਦੋਲਨ ਦੇ ਵਿੱਚ ਇੰਨਾ ਬਲ ਪੰਜਾਬ ਵੱਲੋਂ ਵੀ ਹਜੇ ਦਿਖਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਹੁਣ ਪੋਲਿਟਿਕਸ ਸ਼ੁਰੂ ਹੋ ਗਈ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤਾਂ ਬਲ ਹੈਗਾ ਹਜੇ ਅੰਦੋਲਨ ਨੂੰ। ਇਹਦੇ ਬਾਰੇ ਜ਼ਰਾ ਤੁਸੀਂ ਦੱਸੋ, ਇਹ ਅੰਦੋਲਨ ਖਰਾਬ ਤਾਂ ਨਹੀਂ ਹੋਊਗਾ ਜੇ ਪੋਲਿਟਿਕਸ ਵਿੱਚ ਇਨਵੋਲਵ ਹੋਗੀ? ਡਾਕਟਰ ਸਾਹਿਬ ਧੰਨਵਾਦ ਜੀ, ਥੈਂਕ ਯੂ ਸੋ ਮੱਚ, ਵੰਡਰਫੁਲ ਕੁਐਸਚਨ। ਡਾਕਟਰ ਗਿਆਨ ਸਿੰਘ ਜੀ, ਕੀ ਤੁਸੀਂ ਕਹਿਣਾ ਚਾਹੋਗੇ? ਮੈਂ ਦੋਨਾਂ ਦਾ, ਪਹਿਲੇ ਗੱਲ ਹੁੰਦਰ ਸਾਹਿਬ ਉਹਨਾਂ ਦਾ ਉਹ ਕੁਐਸਚਨ ਵੱਡੇ ਕੰਟੈਕਸਟ ਹੈ, ਪਰ ਮੈਂ ਉਹਨੂੰ ਬਹੁਤ ਬਰੀਫਲੀ ਦੱਸੂਗਾ। ਇਹ ਸਾਰੀ ਦੁਨੀਆ 'ਚ ਇਕਨੋਮਿਕ ਮਾਡਲ ਦੀਆਂ ਸਮੱਸਿਆਵਾਂ ਦਾ ਅਹਿਸਾਸ ਹੋਇਆ, ਇਸੇ ਕਰਕੇ ਇਕਨੋਮਿਕ ਮਾਡਲ ਬਦਲਣ ਦੀ ਗੱਲ ਹੋ ਰਹੀ ਹੈ। ਤੁਹਾਡੇ ਵਾਲੇ ਦੇਸ਼ 'ਚ ਬਰਨੀ ਸੈਂਡਰਸ, ਐਲਿਜ਼ਾਬੈਥ ਵਾਰਨ, ਇਹ ਉਹ ਵੀ ਗੱਲ ਕਰਦੇ ਕਿ ਮਾਰਕੀਟ ਨੂੰ ਰੈਗੂਲੇਟ ਕਰਨਾ ਪਊਗਾ, ਮਾਰਕੀਟ ਦੀ ਮੋਨੀਟਰਿੰਗ ਕਰਨੀ ਪਊਗੀ, ਕਾਰਪੋਰੇਟ ਸੈਕਟਰ ਦੇ ਟੈਕਸ ਵਧਾਉਣੇ ਪੈਣਗੇ, ਅਤੇ ਨਾਲ ਨਾਲ ਇਹ ਤੁਹਾਡੇ ਪ੍ਰੈਜੀਡੈਂਟ ਇਹ ਕਹਿ ਰਹੇ ਕਿ G7 ਕੰਟਰੀਜ਼ ਕਾਰਪੋਰੇਟ ਟੈਕਸ ਦਾ ਇੱਕ ਮਿਨੀਮਮ ਲਿਮਿਟ ਜਿਹੜੀ ਉਹਨੂੰ ਸਾਰੇ ਆਪਦੇ ਇੰਪਲੀਮੈਂਟ ਕਰਨ। ਮਾਡਲ ਦੇ ਬਦਲਣ ਦੀ ਗੱਲ ਤਾਂ ਚੱਲ ਪਈ ਹੈਗੀ, ਜਿਹੜਾ ਇਹ ਗੱਲ ਕਰ ਰਹੇ ਇੱਥੇ ਸਾਡੇ ਦੇਸ਼ ਦੀ, ਸਾਡੇ ਦੇਸ਼ 'ਚ ਵੀ ਜਿਹੜਾ ਪੋਜ਼ਿਟਿਵ ਆਸਪੈਕਟ ਹੈ, ਦੋਨਾਂ ਦਾ ਸਾਂਝਾ ਕੁਐਸਚਨ ਹੈ ਜਿਹੜੇ ਤੁਹਾਡੇ ਵਿਊਰ ਨੇ, ਗੱਲ ਹੈ ਕਿ ਕਿੱਧਰ ਨੂੰ ਜਾ ਰਹੀ ਹੈ। ਪਹਿਲੀ ਗੱਲ ਤਾਂ ਉੱਥੇ ਰਾਜਨੀਤਿਕ ਪਾਰਟੀ ਦੇ ਬੰਦੇ, MLA MP ਜਾਂ ਹੋਰ ਬੰਦੇ ਜਦੋਂ ਲੋਕਾਂ 'ਚ ਜਾਂਦੇ ਨੇ, ਪਿੰਡਾਂ 'ਚ ਜਾਂਦੇ ਆ ਜਾਂ ਮੁਹੱਲਿਆਂ 'ਚ ਜਾਂਦੇ ਆ, ਲੋਕ ਉਹਨਾਂ ਨੂੰ ਸਵਾਲ ਪੁੱਛਣ ਲੱਗ ਗਏ। ਇਹ ਰਾਜਨੀਤੀ ਹੈ, ਪੋਜ਼ਿਟਿਵ ਰਾਜਨੀਤੀ, ਜਦ ਸਵਾਲ ਪੁੱਛਣਾ ਸ਼ੁਰੂ ਹੋ ਗਿਆ ਉਹਦੇ ਜਵਾਬ ਦੇਣੇ ਪੈਣਗੇ, ਨਹੀਂ ਆਪਦੇ ਪੱਲੇ 'ਚ ਕੁਛ ਪਵਾ ਕੇ ਆਉਣਾ ਪਊਗਾ, ਫਿਰ ਉਹ ਪੱਲਾ ਵਧੀਆ ਨਹੀਂ ਰਹਿੰਦਾ ਜੇ ਮਤਲਬ ਤੁਸੀਂ ਕੁਛ ਨਾ ਕੀਤਾ ਹੋਵੇ। ਜਿਹੜੀ ਇਹ ਕਹਿੰਦੇ ਆ ਕਿ ਟਿਕਾਇਤ ਉਹਨਾਂ ਨੇ ਮਮਤਾ ਬੈਨਰਜੀ ਨਾਲ ਮੀਟਿੰਗ ਕੀਤੀ ਹੈ ਜਾਂ ਹੋਰ ਕੀਤੀ ਹੈ, ਇਹ ਜਿਹੜਾ ਇਹ ਫਾਰਮਰ ਸੰਯੁਕਤ ਫਾਰਮਰ ਮੋਰਚਾ, ਇਹ ਉਹਦੇ ਡਿਸੀਜਨ ਨੇ, ਉਹਨਾਂ ਨੇ ਇਸ ਆਪਦੀ ਸਟਰਗਲ ਨੂੰ ਕਿੱਧਰ ਜਾਣਾ ਹੈਗਾ। ਅਤੇ ਇਹ ਜਿਹੜੇ ਹੈਗੇ ਪੋਲੀਟੀਕਲ ਪਾਰਟੀਆਂ ਤੋਂ ਜਵਾਬਦੇਹੀ ਵੀ ਕਰ ਸਕਦੇ ਆ, ਨਵਿਆਂ ਪੋਲੀਟੀਕਲ ਆਊਟਫਿਟ ਵੀ ਬਣਾ ਸਕਦੇ ਆ, ਪਰ ਇਹ ਸਾਰਾ ਕੁਛ ਮੈਨੂੰ ਲੱਗਦਾ ਭਾਵੇਂ ਬਹੁਤ ਸਲੋ ਪੇਸ ਨਾਲ ਚੱਲ ਰਿਹਾ, ਪਰ ਡਿਵੈਲਪਮੈਂਟ ਮੈਨੂੰ ਪੋਜ਼ਿਟਿਵ ਲੱਗਦੀ ਹੈ। ਜਾਂ ਸਵਾਲ ਪੁੱਛਣੇ ਸ਼ੁਰੂ ਹੋ ਗਏ ਤਾਂ ਸਵਾਲਾਂ ਦੇ ਹੱਲ ਵੀ ਆਉਣੇ ਸ਼ੁਰੂ ਹੋ ਜਾਂਦੇ ਹੈਗੇ। ਜੀ ਜੀ, ਐਬਸੋਲੂਟਲੀ, ਆਈ ਥਿੰਕ ਇਹ ਚੀਜ਼ ਤੁਸੀਂ ਬਹੁਤ ਵਧੀਆ ਹਾਈਲਾਈਟ ਕੀਤੀ ਕਿ ਸਵਾਲ ਪੁੱਛਣਾ ਉਹ ਸਭ ਤੋਂ ਇੰਪੋਰਟੈਂਟ ਪਹਿਲਾ ਸਟੈਪ ਹੋਣਾ ਚਾਹੀਦਾ, ਅਤੇ ਉਹ ਸਟੈਪ ਸਾਨੂੰ ਅੱਜ ਵੇਖਣ ਨੂੰ ਮਿਲ ਰਿਹਾ, ਵੱਖ ਵੱਖ ਸੂਬਿਆਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਡਾਕਟਰ ਗਿਆਨ ਸਿੰਘ ਜੀ, ਇਸ ਤਰ੍ਹਾਂ ਸਾਡੇ ਨਾਲ ਬਣੇ ਰਹੋ, ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕਦੇ ਹਾਂ। ਵਿਊਅਰਸ, ਤੁਸੀਂ ਵੀ ਕਿਤੇ ਨਾ ਜਾਓ, ਕਨਵਰਸੇਸ਼ਨ ਜਾਰੀ ਰਹੇਗੀ, ਤੁਸੀਂ ਵੀ ਕਾਲ ਕਰਕੇ ਸਾਡੇ ਨਾਲ ਜੁੜੋ, ਇਸ ਕਨਵਰਸੇਸ਼ਨ ਦਾ ਹਿੱਸਾ ਬਣੋ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਮੁੜ ਹਾਜ਼ਰ ਹੋਏ ਹਾਂ ਤੁਹਾਡਾ ਸਵਾਗਤ ਪ੍ਰੋਗਰਾਮ ਦੇ ਵਿੱਚ। ਡਾਕਟਰ ਗਿਆਨ ਸਿੰਘ ਜੀ ਸਾਡੇ ਨਾਲ ਜੁੜੇ ਹਨ, ਅਤੇ ਅੱਜ ਜਦੋਂ ਆਪਾਂ 200 ਦਿਨ ਹੋ ਚੁੱਕੇ ਹੈ ਇਸ ਕਿਸਾਨ ਅੰਦੋਲਨ ਨੂੰ, ਦਿੱਲੀ ਅਤੇ ਸਰਹੱਦਾਂ 'ਤੇ ਬੈਠੇ ਹੋਏ ਵੇਟ ਕਰਦੇ ਹੋਏ, ਰਾਜਨੀਤੀ ਦੀ ਗੱਲ ਹੋ ਰਹੀ ਹੈ। ਡਾਕਟਰ ਗਿਆਨ ਸਿੰਘ ਜੀ, ਇੱਕ ਵਾਰੀ ਫਿਰ ਮੈਂ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। ਡਾਕਟਰ ਸਾਹਿਬ, ਸਾਡੇ ਪਿਛਲੇ ਕੁਛ ਕਾਲਰਸ ਨੇ ਇਨ ਇਲੈਕਸ਼ਨਸ ਦੀ ਗੱਲ ਕੀਤੀ, ਖਾਸ ਕਰਕੇ ਪੰਜਾਬ ਅਤੇ UP। ਪੰਜਾਬ ਦੇ ਇਲੈਕਸ਼ਨਸ ਦਾ ਕੇਂਦਰ ਸਰਕਾਰ 'ਤੇ ਕਿੰਨਾ ਕੁ ਆਪਾਂ ਕਹਿ ਸਕਦੇ ਇਨਫਲੂਐਂਸ ਹੈਗਾ, ਉਹ ਤਾਂ ਤੁਸੀਂ ਸੀਟਾਂ ਗਿਣ ਕੇ ਹੀ ਵੇਖ ਸਕਦੇ ਹੋ, ਬਟ UP ਦੀ ਸਿਚੁਏਸ਼ਨ ਕੁਛ ਵੱਖਰੀ ਹੈ, ਹੈ ਨਾ? ਡਾਕਟਰ ਸਾਹਿਬ, ਤੁਹਾਡਾ ਕੀ ਖਿਆਲ ਹੈ ਕਿ UP ਦੇ ਵਿੱਚ ਇਲੈਕਸ਼ਨ ਦਾ ਜੋ ਵੀ ਇਹ ਮਤਲਬ ਪ੍ਰੋਸੈਸ ਹੋਏਗਾ, ਇਹ ਕਿਸਾਨ ਅੰਦੋਲਨ ਤੋਂ ਕਿਸ ਤਰ੍ਹਾਂ ਇੰਪੈਕਟਡ ਹੋਏਗਾ, ਅਤੇ ਰਿਵਰਸ ਸਾਈਡ 'ਤੇ UP ਦੇ ਇਲੈਕਸ਼ਨਸ ਕਿਸਾਨ ਅੰਦੋਲਨ ਨੂੰ ਕਿਸ ਤਰ੍ਹਾਂ ਇੰਪੈਕਟ ਕਰਨਗੇ? ਮੈਨੂੰ ਲੱਗਦੀ ਹੈ ਕਿ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਗੱਲ ਇਹਨਾਂ ਦੀ ਨਹੀਂ ਹੈਗੀ, ਗੱਲ ਪੂਰੇ ਦੇਸ਼ ਦੀ ਹੈ ਕਿ ਜਿਹੜਾ ਕਿਸਾਨ ਸੰਘਰਸ਼ ਹੈ, ਹੁਣ ਇਹ ਕਿਸਾਨ ਸੰਘਰਸ਼ ਨਹੀਂ, ਲੋਕ ਸੰਘਰਸ਼ ਹੈਗਾ।
ਸਾਰੇ ਕਿਰਤੀ ਵਰਗਾਂ ਦਾ ਸੰਘਰਸ਼ ਹੈਗਾ, ਇਸ ਲਈ ਇਹਦਾ ਇੰਪੈਕਟ ਉਹਨਾਂ ਇਲੈਕਸ਼ਨ ਤੇ ਜਾਣਾ ਲਾਜ਼ਮੀ ਹੈਗਾ। ਤੇ ਪੰਜਾਬ ਹਰਿਆਣਾ 'ਚ ਤਾਂ ਵੱਡੇ ਪੱਧਰ 'ਤੇ ਦਿਖ ਰਿਹਾ ਕਿ ਰਾਜਨੀਤੀ ਕਿੱਧਰ ਨੂੰ ਜਾ ਰਹੀ ਜਾਂ ਰਾਜਨੀਤੀ ਨੂੰ ਕੀ ਫਿਕਰ ਹੈ, ਪਰ ਉੱਤਰ ਪ੍ਰਦੇਸ਼ 'ਚ ਵੀ ਇਹ ਰੂਲਿੰਗ ਪਾਰਟੀ ਨੂੰ ਵੱਡਾ ਫਿਕਰ ਪੈਦਾ ਹੋਇਆ ਹੋਇਆ ਹੈਗਾ, ਹੈ ਨਾ। ਤੇ ਜਿਸ ਤਰ੍ਹਾਂ ਹੁਣ ਇਹ ਸੰਘਰਸ਼ ਚੱਲ ਰਿਹਾ ਡੈਮੋਕ੍ਰੈਟਿਕ ਤੇ ਪੀਸਫੁੱਲ ਮੈਨਰਸ ਦੇ ਵਿੱਚ, ਜੇ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਰਾਜਨੀਤੀ ਜਿਹੜੀ ਹੈਗੀ ਇਹ ਫਿਰ ਰੂਲ ਆਫ ਲਾ ਵੱਲ ਆਊਗੀ, ਰੂਲ ਬਾਏ ਲਾ ਵਾਲੀ ਗੱਲ ਨਹੀਂ ਹੋਣੀ ਹੈਗੀ। ਤੇ ਲੋਕਾਂ ਨੂੰ ਕੁਛ ਡਿਲੀਵਰ ਕਰਨਾ ਪਊਗਾ, ਕਿੰਨੀ ਕੁ ਦੇਰ ਲੋਕਾਂ ਨੂੰ ਵਾਅਦੇ ਕਰ ਕਰਕੇ ਮੁੱਕਰ ਕੇ ਨਵੇਂ ਵਾਅਦੇ ਕਰਾਂਗੇ, ਨਹੀਂ ਇਹ ਨਹੀਂ ਹੋਣਾ। ਇਹ ਡਿਲੀਵਰ ਕਰਨਾ ਪਊਗਾ, ਉਹਦਾ ਇੱਕ ਲਿਵਿੰਗ ਸਟੈਂਡਰਡ ਦੇਣਾ ਪਊਗਾ ਤੇ ਸਸਟੇਨੇਬਲ ਡਿਵੈਲਪਮੈਂਟ ਵੱਲ ਲਾਉਣਾ ਪਊਗਾ ਜਿਹੜੀ ਟਿਕਾਊ ਹੋਵੇ ਤੇ ਲੰਬੇ ਟਾਈਮ ਲਈ ਲੋਕਾਂ ਦੇ ਭਲੇ ਲਈ ਚੱਲ ਸਕੇ। ਇਹ 'ਚ ਸਾਨੂੰ ਇੱਕ ਗੱਲ ਦਾ ਧਿਆਨ ਰੱਖਣਾ ਪਊਗਾ ਕਿ ਦੋ ਤਿੰਨ ਤਰ੍ਹਾਂ ਦੇ ਇੱਥੇ ਵਿਦਵਾਨ ਨੇ। ਇੱਕ ਤਾਂ ਲੋਕ ਪੱਖੀ ਨੇ ਜਿਹੜੇ ਉਹ ਲੋਕਾਂ ਦੀ ਗੱਲ ਕਰਦੇ ਆ ਕਿ ਆਮ ਵਰਕਿੰਗ ਕਲਾਸ ਨੂੰ ਮਿਲਣਾ ਚਾਹੀਦਾ, ਇੱਕ ਕਾਰਪੋਰੇਟ ਪੱਖੀ ਨੇ। ਇਹ ਜਿਹੜੇ ਲੋਕ ਪੱਖੀ ਆ ਉਹਨਾਂ 'ਚੋਂ ਕੁਛ ਲੋਕ ਯੂ ਟਰਨ ਲਾ ਜਾਂਦੇ ਨੇ, ਉਹ ਕਈ ਵਾਰੀ ਤਾਂ ਕਨਵੀਨੀਅੰਸ ਦਾ ਰੌਲ ਹੁੰਦਾ ਕਿ ਕੁਛ ਮਿਲਦਾ ਖਾਣ ਨੂੰ ਥੋੜੀ ਬਹੁਤੀ ਬੁਰਕੀ, ਕਈ ਵਾਰੀ ਕਨਵਿਕਸ਼ਨ ਦਾ ਰੌਲ ਹੁੰਦਾ ਕਿ ਸੋਚ ਬਦਲ ਗਈ, ਨਹੀਂ ਵੀ ਸਾਨੂੰ ਕਾਰਪੋਰੇਟ ਮਾਡਲ ਦਊਗਾ। ਪਰ ਇਹ ਜਿਹੜਾ ਖਾਸ ਧਿਆਨ ਰੱਖਣਾ ਪਊਗਾ ਉਹ ਰੱਖਣਾ ਪਊਗਾ ਆਠਾ ਪੱਟੀ ਵਿਦਵਾਨਾਂ ਤੋਂ, ਆਠਾ ਪੱਟੀ ਕਿੱਥੋਂ ਘੁੰਮਦੇ ਨੇ, ਕਿਵੇਂ ਘੁੰਮਦੇ ਨੇ, ਉਹ ਜਦ ਸੰਘਰਸ਼ ਚੱਲ ਰਿਹਾ ਹੁੰਦਾ ਤਾਂ ਉਹਦੇ ਵਿੱਚ ਜਾਂਦੇ ਨੇ, ਉਹਨਾਂ ਨਾਲ ਹਮਦਰਦੀ ਜਤਾਉਂਦੇ ਆ ਤੇ ਉਹਨਾਂ ਨੂੰ ਉਹਦੀ ਸਪੋਰਟ ਵੀ ਦੱਸਦੇ ਨੇ। ਪਰ ਇਨਫੋਰਮੇਸ਼ਨ ਲੈ ਕੇ ਜਦੋਂ ਸੰਘਰਸ਼ ਨੂੰ ਕ੍ਰਸ਼ ਕਰਨਾ ਹੁੰਦਾ ਤਾਂ ਉਹ ਸਰਕਾਰ ਕੋਲ ਜਾ ਕੇ ਰੈਮ ਵੀ ਦਿੰਦੇ ਆ। ਸੋ ਜਿਹੜੀ ਵੀ ਰਾਜਨੀਤੀ ਚੱਲਦੀ ਹੈ, ਜਿਹੜਾ ਸੰਘਰਸ਼ ਚੱਲਦਾ ਉਹ ਡੈਮੋਕ੍ਰੈਟਿਕ ਦੇ ਪੀਸਫੁੱਲ ਢੰਗ ਨਾਲ ਹੋਵੇ, ਪਰ ਆਠਾ ਪੱਟੀ ਵਿਦਵਾਨਾਂ ਤੋਂ ਬਚਣ ਦੀ ਖਾਸੀ ਲੋੜ ਹੈ। ਜੀ ਡਾਕਟਰ ਸਾਹਿਬ, ਕੁਝ ਹੋਰ ਕਾਲਰ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜਨਿਤਾ ਜੀ, ਸਤਿ ਸ਼੍ਰੀ ਅਕਾਲ ਡਾਕਟਰ ਗਿਆਨ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਕੁਐਸਚਨ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਲੰਬਾ ਟਾਈਮ ਹੋ ਗਿਆ ਸੰਘਰਸ਼ ਚੱਲਦੇ ਨੂੰ, ਅੱਗੋਂ ਇਲੈਕਸ਼ਨਸ ਵੀ ਆ ਰਹੀਆਂ ਨੇ, ਤੇ ਉਹ ਕੀ ਇਹ ਸੰਘਰਸ਼ ਜਦੋਂ ਚੱਲ ਰਿਹਾ ਤੇ ਪਹਿਲੇ ਲੋਕ ਡਿਵਾਈਡ ਹੋ ਰਹੇ ਨੇ, ਦੌੜ ਭੱਜ ਮੱਚੀ ਹੋਈ ਆ, ਇਹ ਚੀਜ਼ ਦਾ ਸੰਘਰਸ਼ ਤੇ ਕੋਈ ਅਸਰ ਪਏਗਾ? ਲੋਕ ਆਪਣੀ ਇਨਵਾਇਰਮੈਂਟ, ਆਪਣੀ ਜੋ ਉਧਰ ਵਜੋ ਆ ਸਮੈਸ ਵਾਲੇ ਪਾਸੇ ਜਿੰਨਾ ਲੋਕਾਂ ਦੀ, ਕਿ ਉਵੇਂ ਬਣੀ ਰਹੇਗੀ ਕਿ ਜਾਂ ਇਹਦੇ ਤੇ ਕੋਈ ਇਲੈਕਸ਼ਨ ਦਾ ਫਰਕ ਪਏਗਾ? ਜੀ ਬਿਲਕੁਲ, ਥੈਂਕ ਯੂ ਸੋ ਮਚ, ਥੈਂਕ ਯੂ ਜੀ, ਬਹੁਤ ਵਧੀਆ ਤੁਹਾਡਾ ਸਵਾਲ ਹੈ ਇੱਥੇ ਡਾਕਟਰ ਸਾਹਿਬ। ਭੈਣ ਜੀ, ਮੈਨੂੰ ਗੱਲ ਇਹ ਲੱਗਦੀ ਹੈ ਕਿ ਇਹ ਦੋਨੇ ਤਰ੍ਹਾਂ ਹੋਊਗਾ। ਜਦੋਂ ਇਲੈਕਸ਼ਨ ਆਉਣਗੀਆਂ ਕੁਛ ਲੋਕ ਇੱਥੋਂ ਜਾਣਗੇ, ਕੁਛ ਵੱਧ ਲੋਕ ਇਸ ਸੰਘਰਸ਼ ਦੀ ਲੋ ਨੂੰ ਤੇਜ਼ ਕਰਨ ਲਈ ਇੱਧਰ ਆਉਣਗੇ। ਹੁਣ ਸਾਨੂੰ ਪੰਜਾਬ ਹਰਿਆਣਾ ਦੇ ਦੇਸ਼ ਦੇ ਵੱਖ ਵੱਖ ਭਾਗਾਂ 'ਚੋਂ ਇਹ ਮੁੜ ਕੇ ਸੰਘਰਸ਼ 'ਚ ਆ ਰਹੇ ਲੋਕਾਂ ਦੀ ਗਿਣਤੀ ਦੱਸਦੀ ਹੈ ਕਿ ਇਹਦੀ ਲੋ ਉੱਪਰ ਨੂੰ ਜਾ ਰਹੀ ਹੈਗੀ। ਜਦੋਂ ਇਲੈਕਸ਼ਨ ਹੋਊਗੀ, ਇਲੈਕਸ਼ਨ ਦੇ ਵਿੱਚ ਜਿਹੜੇ ਇਹਨਾਂ ਦੇ ਵੱਡੇ ਲੀਡਰ ਹੈ ਵੱਖ ਵੱਖ ਜਥੇਬੰਦੀਆਂ ਦੇ, ਉਹ ਦੇਸ਼ ਦੇ ਵੱਖ ਵੱਖ ਭਾਗਾਂ 'ਚ ਵੀ ਜਾਣਗੇ, ਪਰ ਨਾਲ ਨਾਲ ਵੱਖ ਵੱਖ ਭਾਗਾਂ 'ਚੋਂ ਲੋਕ ਇਹਨਾਂ ਨਾਲ ਵੀ ਆ ਕੇ ਜੁੜਨਗੇ। ਇਹ ਬੋਥ ਵੇ ਪ੍ਰੋਸੈਸ ਹੋਊਗਾ ਤੇ ਪੋਜ਼ਿਟਿਵ ਹੋਣ ਦੀ ਉਮੀਦ। ਜੀ ਡਾਕਟਰ ਸਾਹਿਬ, ਯੂ ਨੋ ਯੂਪੀ ਦੀ ਗੱਲ ਚੱਲ ਰਹੀ ਹੈ, ਤੁਸੀਂ ਜੋ ਆਉਣ ਵਾਲੀ ਚੋਣਾਂ ਹੈਗੀ ਉਹਨਾਂ ਨੂੰ ਲੈ ਕੇ ਕਿ ਕਿਸ ਤਰ੍ਹਾਂ ਇਹ ਇਲੈਕਸ਼ਨਸ ਯੂ ਨੋ ਇਨਵੋਲਵ ਹੋਣਗੀਆਂ ਅੰਦੋਲਨ ਦੇ ਨਾਲ, ਰਾਈਟ, ਅੱਗੇ ਪਿੱਛੇ। ਬਟ ਡਾਕਟਰ ਸਾਹਿਬ, ਇੱਥੇ ਇੱਕ ਅਗਰ ਆਪਾਂ ਇਗਜ਼ਾਮਪਲ ਦੇ ਤੌਰ 'ਤੇ ਵੈਸਟ ਬੰਗਾਲ ਦੇ ਇਲੈਕਸ਼ਨਸ ਨੂੰ ਲੈ ਕੇ ਚੱਲੀਏ, ਉਸ ਏਰੀਆ ਦੇ ਵਿੱਚ ਕੁਛ ਇਹ ਵੀ ਮਤਲਬ ਥੋਟ ਸੀਗੀ ਕਿ ਉਸ ਏਰੀਆ ਦਾ ਐਜੂਕੇਸ਼ਨ ਲੈਵਲ ਇੱਕ ਹੱਦ ਤੱਕ ਹੈਗਾ, ਇਸ ਕਰਕੇ ਉੱਥੇ ਦੇ ਇਲੈਕਸ਼ਨਸ ਦਾ ਰਿਜ਼ਲਟ ਇਸ ਤਰ੍ਹਾਂ ਦਾ ਨਿਕਲਿਆ। ਜਦੋਂ ਯੂਪੀ ਦੀ ਐਜੂਕੇਸ਼ਨ ਲੈਵਲ ਦੀ ਗੱਲ ਆਉਂਦੀ ਹੈ, ਖਾਸ ਕਰਕੇ ਜਦੋਂ ਆਪਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਸਟੇਨੇਬਲ ਡਿਵੈਲਪਮੈਂਟ ਦੀ ਗੱਲ ਕਰ ਰਹੇ ਹਾਂ, ਆਪਾਂ ਇਸ ਲੋਕ ਅੰਦੋਲਨ ਦੀ ਗੱਲ ਕਰ ਰਹੇ ਹਾਂ, ਜੋ ਇਹ ਲੋਕਾਂ ਦੇ ਹੱਕ ਦੀ ਅੱਜ ਦੀ ਡੇਟ ਦੇ ਵਿੱਚ ਗੱਲ ਹੋ ਰਹੀ ਹੈ, ਨਾ ਕਿ ਸਿਰਫ ਕਿਸਾਨ, ਨਾ ਕਿ ਸਿਰਫ ਪੰਜਾਬ ਜਾਂ ਹਰਿਆਣਾ ਦੀ ਗੱਲ ਹੋ ਰਹੀ ਹੈ, ਹੈ ਨਾ, ਸਾਰੇ ਦੇਸ਼ ਦੀ ਹੋ ਰਹੀ ਹੈ, ਇਹ ਚੀਜ਼, ਇਹ ਜੋ ਆਈਡੀਆ ਹੈਗਾ, ਇਹ ਯੂਪੀ ਦੇ ਮਤਲਬ ਆਮ ਆਦਮੀ ਤੱਕ ਇੱਕ ਮਾਮੂਲੀ, ਮਤਲਬ ਚਾਹੇ ਉਹ ਦਿਹਾੜੀ ਵਾਲਾ ਲੇਬਰਰ ਹੋਏ, ਚਾਹੇ ਉਹ ਕਿਸੇ ਵੀ ਸੈਕਟਰ ਦੇ ਵਿੱਚ ਜੁੜਿਆ ਹੋਏ, ਗਰੀਬ ਹੋਏ ਜਾਂ ਯੂ ਨੋ ਮਿਡਲ ਕਲਾਸ ਹੋਏ, ਉਹਨਾਂ ਤੱਕ ਇਹ ਗੱਲ ਪਹੁੰਚ ਸਕਦੀ ਹੈ ਕਿ ਇਹ ਜੋ ਅੰਦੋਲਨ ਹੈ ਇਹ ਤੁਹਾਡੇ ਹੱਕ ਲਈ ਲੜ ਰਿਹਾ, ਜਾਂ ਤੁਹਾਨੂੰ ਲੱਗਦਾ ਕਿ ਜੋ ਐਜੂਕੇਸ਼ਨ ਦਾ ਗੈਪ ਹੈ ਇਸ ਚੀਜ਼ ਨੂੰ ਕਿਸੇ ਨਾ ਕਿਸੇ ਤਰ੍ਹਾਂ ਨੈਗੇਟਿਵ ਤਰੀਕੇ ਦੇ ਵਿੱਚ ਇੰਪੈਕਟ ਕਰੂਗਾ? ਇਹ ਬੇਟਾ, ਜਿਹੜੀ ਐਜੂਕੇਸ਼ਨ ਹੁੰਦੀ ਆ ਫੋਰਮਲ ਤੇ ਇਨਫੋਰਮਲ ਹੁੰਦੀ ਆ, ਜਿਹੜੀ ਇਨਫੋਰਮਲ ਐਜੂਕੇਸ਼ਨ ਹੁੰਦੀ ਆ ਉਹ ਢਿੱਡ ਦੀ ਭੁੱਖ ਦੀ ਹੁੰਦੀ ਹੈ। ਇਹ ਜਿਹੜੀ ਕੋਵਿਡ 19 ਹੈ
इन्हें लोगों को एजुकेट बहुत किया, खास करके वर्किंग क्लास से होर भी स्पैसीफिकली माइग्रेंट लेबरर्स जी एजुकेशन उन्होंने को जा रही है ਉਹਦਾ ਇੰਪੈਕਟ ਵੀ ਲੱਗਦਾ ਹੈ ਕਿ ਇਲੈਕਸ਼ਨ ਰਿਜ਼ਲਟਸ ਤੇ ਹੋ ਸਕਦਾ ਹੈਗਾ ਹੈ ਨਾ ਇਹ ਤਾਂ ਫਾਰਮਰ ਐਜੂਕੇਸ਼ਨ ਦਾ ਤਾਂ ਹੋਣਾ ਹੀ ਹੋਣਾ ਹੈ ਭੁੱਖ ਜਿਹੜੀ ਢਿੱਡ ਦੀ ਭੁੱਖ ਹੈ ਉਹ ਵੀ ਲੋਕਾਂ ਨੂੰ ਬਹੁਤ ਕੁਝ ਦੱਸ ਰਹੀ ਹੈ ਕਿ ਜਿਹੜਾ ਤੀਜਾ ਕਾਨੂੰਨ ਹੈ ਐਸੈਂਸ਼ੀਅਲ ਕਮੋਡਿਟੀਜ਼ ਐਕਟ ਵਾਲਾ ਜਿਹੜਾ ਉਹਦਾ ਇੰਪੈਕਟ ਹੈ ਉਹਦਾ ਹਰੇਕ ਬੰਦੇ ਤੇ ਪੈਣਾ ਹੈਗਾ ਹਰੇਕ ਕੰਜ਼ਿਊਮਰ ਜਾਂ ਖਪਤਕਾਰ ਤੇ ਪੈਣਾ ਹੈਗਾ ਇਸ ਲਈ ਮੈਨੂੰ ਤਾਂ ਲੱਗਦਾ ਕਿ ਇਹਦਾ ਇੰਪੈਕਟ ਹੋਊਗਾ ਅਨਲੈਸ ਅਨਟਿਲ ਸਰਕਾਰ ਉਸ ਤੋਂ ਪਹਿਲਾਂ ਇਹਦਾ ਕੋਈ ਬਹੁਤ ਵਧੀਆ ਹੱਲ ਕੱਢ ਕੇ ਸੰਘਰਸ਼ ਨੂੰ ਕਿਸੇ ਚੰਗੇ ਢੰਗ ਨਾਲ ਸਿਰੇ ਲਾ ਲਵੇ। ਜੀ ਜੀ ਕੁਝ ਹੋਰ ਕਾਲਰਸ ਜੁੜ ਚੁੱਕੇ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਮੈਂ ਹੁਣੇ ਬੋਲ ਸਕਦਾ? ਹਾਂਜੀ ਹਾਂਜੀ ਤੁਸੀਂ ਲਾਈਵ ਔਨ ਏਅਰ ਹੋ, ਡਾਕਟਰ ਸਾਹਿਬ ਤੁਹਾਨੂੰ ਸੁਣ ਰਹੇ, ਸਾਡੇ ਦਰਸ਼ਕ ਤੁਹਾਨੂੰ ਸੁਣ ਰਹੇ, ਦੱਸੋ ਜੀ। ਮੈਂ ਇਹ ਦੱਸਣਾ ਚਾਹੁੰਦਾ ਜੀ ਕਿ ਵੀ ਹਾਂ ਵੀ ਹਾਂਜੀ ਹਾਂਜੀ ਤੁਸੀਂ ਬੋਲੋ, ਆਪਣੇ ਟੀਵੀ ਨੂੰ ਨਾ ਸੁਣੋ, ਤੁਹਾਡਾ ਟੀਵੀ ਥੋੜਾ ਪਿੱਛੇ ਹੈ, ਤੁਸੀਂ ਲਾਈਵ ਆਨਰ ਸਾਡੇ ਨਾਲ ਜੁੜੇ। ਹਾਂਜੀ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਦੱਸੋ ਜੀ। ਹਾਂਜੀ ਮੈਂ ਦੱਸਣੀ ਚਾਹੁੰਦਾ ਕਿ ਕੀ ਜਸ ਪੰਜਾਬੀ ਇੰਨੀ ਹੈਲਪ ਨਹੀਂ ਕਰ ਸਕਦਾ ਕਿ ਲੈ ਵੀ ਉਹ ਮੋਦੀ ਨੂੰ ਕਿੰਨਾ ਉਹ ਪਾਪ ਕਰਨ ਡਿਆ, ਕਿੰਨਾ ਕੁਛ ਉਹ ਕਿੰਨੇ ਲੋਕ ਮਾਰਨ ਡਿਆ, ਮੋਦੀ ਨੂੰ ਹੀ ਗਿਣਿਆ ਜਾ ਸਕਦਾ? ਕਿਉਂਕਿ ਜੇ 500 ਬੰਦਾ ਅੱਜ ਤੱਕ ਮਰ ਚੁੱਕਾ ਤੇ ਸਭ ਨੇ ਸਾਰੀ ਦੁਨੀਆਂ ਨੂੰ ਪਤਾ ਕਿ ਇਹਨੇ 2000 ਵਿੱਚ ਕਿੰਨੀ ਦੁਨੀਆਂ ਉੱਥੇ ਗੁਜਰਾਤ ਵਿੱਚ ਮਾਰੀ ਸੀ, ਉਸੇ ਕਰਕੇ ਇਹਨੂੰ ਜਿਹੜੇ ਅਮਰੀਕਾ ਨੇ ਵੀਜ਼ਾ ਤੱਕ ਨਹੀਂ ਦਿੱਤਾ ਉਸ ਵੇਲੇ। ਹਾਂਜੀ ਹਾਂ ਤੇ ਉਹ ਮਤਲਬ ਹੁਣ ਪਤਾ ਨੀ ਦੁਨੀਆਂ ਕਿਉਂ ਇਹਦੇ ਤੇ ਪਾਗਲ ਹੋ ਕੇ ਇਹਨੂੰ ਕਿੰਨੀਆਂ ਵੋਟਾਂ ਪਾ ਪਾ ਕੇ ਦੇਸ਼ ਨੂੰ ਕਿੰਨਾ ਪਿੱਛੇ ਲਿਜਾ ਰਿਹਾ ਕਿ ਪਹਿਲਾਂ ਨੋਟਬੰਦੀ ਕੀਤੀ ਤਾਂ ਸਭ ਦੁਨੀਆਂ ਇਹੀ ਸਮਝਦੀ ਸੀ ਕਿ ਇਹਨੇ ਬਹੁਤ ਚੰਗਾ ਕੰਮ ਕੀਤਾ ਕਿ ਲੈ ਵੀ ਪੈਸਾ ਜਿਹੜਾ ਬਾਹਰਲਾ ਕਢਾ ਕੇ ਲਿਆਊਗਾ, ਇਹ ਕਰੂਗਾ ਵੋ ਕਰੂਗਾ ਬਾਹਰਲੇ ਮੁਲਕਾਂ ਚੋਂ, ਪਰ ਉਹ ਤਾਂ ਉਹ ਤਾਂ ਸਿੱਧ ਹੋ ਨਹੀਂ ਸਕਿਆ। ਤੇ ਹੁਣ ਆ ਜਿਹੜਾ ਜ਼ਿਮੀਦਾਰਾਂ ਦੇ ਪਿੱਛੇ ਪੈ ਗਿਆ ਕਿ ਏਦਾਂ ਕਿਹੜਾ ਜ਼ਾਲਮ ਹੋਰ ਦੁਨੀਆਂ ਚ ਹੋ ਸਕਦਾ ਕਿ ਬੰਦੇ ਮਰ ਰਹੇ ਹੋਣ, 500 ਬੰਦੇ ਮਰ ਚੁੱਕੇ ਆ ਤੇ ਹਾਲੇ ਵੀ ਰੋਜ਼ ਮਰੀ ਜਾਂਦੇ ਆ, ਕੋਈ ਉਹਨਾਂ ਦੀ ਇਹ ਪਰਵਾਹ ਨਹੀਂ ਕਰ ਰਿਹਾ। ਕਿੰਨਾ ਕੋਹਰਾ ਪੈ ਰਿਹਾ ਸੀ, ਕਿੰਨਾ ਕੁਛ ਉੱਤੇ ਹੋ ਰਿਹਾ ਸੀ, ਇਹਨੂੰ ਕੋਈ ਤਰਸ ਨਹੀਂ ਆਇਆ। ਤੇ ਇਹਨੂੰ ਕੋਈ ਸਮਝਾਉਣ ਵਾਲਾ ਹੋਵੇ, ਉਹ ਸਿਰਫ ਸਮਝਾਉਣ ਵਾਲਾ ਕੌਣ ਆ? ਅਗਰ ਜਸ ਪੰਜਾਬੀ ਹੀ ਕੋਈ ਏਦਾਂ ਦਾ ਟੌਪਿਕ ਲੱਭੇ ਕਿ ਵੀ ਉਹਦੇ ਤੱਕ ਪਹੁੰਚਾਵੇ ਕਿ ਲੈ ਵੀ ਕੋਈ ਤਰਸ ਕਰ ਇਹਨਾਂ ਜ਼ਿਮੀਦਾਰਾਂ ਤੇ, ਇੱਕ ਆਕੜ ਆਪਣੀ ਛੱਡ ਦੇ ਜਿਹੜੀ ਹੈਂਕੜ ਪੁਣਾ ਤੇਰੇ ਵਿੱਚ ਹੈਗਾ ਕਿ ਬਈ ਅਗਰ ਸਾਡੇ ਹੱਥ ਵਿੱਚ ਕੋਈ ਵੀ ਏਦਾਂ ਦੀ ਪਾਵਰ ਹੁੰਦੀ ਤੇ ਇਹ 200 ਦਿਨ ਹੀ, ਇਹ 2 ਦਿਨ ਵੀ ਨਹੀਂ ਚੱਲਦਾ। ਬਟ ਥੈਂਕ ਯੂ ਸੋ ਮਚ ਤੁਹਾਡੇ ਲਈ। ਸਾਡਾ ਜੋ ਕੰਮ ਹੈ, ਇੱਕ ਪੱਤਰਕਾਰ, ਇੱਕ ਮੀਡੀਆ ਅਨਫੇਅਰ ਅਨਬਾਇਸਡ ਫੇਅਰ ਅਤੇ ਫੇਅਰਲੈਸ ਮੀਡੀਆ ਹੋਣ ਦੇ ਨਾਤੇ ਉਹ ਆਪਾਂ ਜ਼ਰੂਰ ਇੱਥੇ ਪੂਰਾ ਕਰ ਰਹੇ ਹਾਂ, ਬਟ ਬਾਕੀ ਤਾਂ ਯੂਨੋ ਬਾਕੀਆਂ 'ਤੇ ਸਾਨੂੰ ਛੱਡਣਾ ਪੈਂਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਅਸ਼ਮੀਤਾ ਜੀ, ਮੈਂ ਗੁਰਦੀਪ ਸਿੰਘ ਸੰਦਰ ਬੋਲਦਾ ਜੀ। ਸਤਿ ਸ਼੍ਰੀ ਅਕਾਲ ਸੰਦਰ ਸਾਹਿਬ, ਕਾਫੀ ਚਿਰ ਹੋ ਗਈ ਤੁਹਾਡੇ ਨਾਲ ਗੱਲ ਨਹੀਂ ਹੋਈ, ਦੱਸੋ ਕੀ ਕਹਿਣਾ ਚਾਹੋਗੇ? ਡਾਕਟਰ ਗਿਆਨ ਸਿੰਘ ਜੀ ਨੂੰ ਵੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਮੈਂ ਕਹਿਣਾ ਜੀ ਕਿ ਯੂਪੀ ਦੀ ਵੀ ਗੱਲ ਚੱਲ ਰਹੀ ਹੈ, ਵਿੱਚ ਕਾਫੀ ਲੰਬਾ ਤੁਹਾਡਾ ਟੌਪਿਕ ਹੈ। ਮੈਂ ਜੀ ਜੀ ਉੱਥੇ ਯੂਪੀ ਦਾ ਰਹਿਣ ਵਾਲਾ ਹਾਂ, ਕਿਉਂਕਿ ਅਸੀਂ ਮਾਈਗ੍ਰੇਟ ਹੋ ਗਏ ਸੀ। ਅੱਛਾ ਜੀ। ਗੁਰੂ ਨਾਨਕ ਦੇ ਫਲਸਫੇ ਅਨੁਸਾਰ ਕਿ ਉਜੜਦੇ ਰਹੋ ਪਹਿਲਾਂ, ਉਜੜ ਜਾਓ। ਫਿਰ ਅਸੀਂ ਯੂਪੀ ਚਲੇ ਗਏ, ਯੂਪੀ ਤੋਂ ਅਮਰੀਕਾ ਆ ਗਏ, ਏਦਾਂ ਘੁੰਮਦੇ ਘੁੰਮਦੇ ਸਾਰੀ ਜ਼ਿੰਦਗੀ ਨਿਕਲ ਗਈ ਆ। ਤੇ ਪੀੜੀ ਭੀਤ, ਹਲਦਵਾਨੀ, ਨਾਨਕ ਮਤਾ, ਲਖੀਮਪੁਰ ਖੀਰੀ, ਸ਼ਾਹਜਹਾਨਪੁਰ, ਬਰੇਲੀ ਤੇ ਹੋਰ ਕਈ ਇਲਾਕਿਆਂ ਵਿੱਚ ਆਪਣੇ ਪੰਜਾਬੀਆਂ ਦਾ ਚੰਗਾ ਜ਼ੋਰ ਹੈ, ਕਿਉਂਕਿ ਮੈਂ ਉੱਥੇ ਲਖੀਮਪੁਰ ਖੀਰੀ ਦਾ ਵਾਸੀ ਮੈਂ ਵੀ ਹਾਂ, ਮੇਰੀ ਵੀ ਉੱਥੇ ਜ਼ਮੀਨ ਹੈ। ਤੇ ਪਿੰਡਾਂ ਵਿੱਚ ਸਰਪੰਚ, ਹਾਲਾਂਕਿ ਜਿਹੜੀ ਪੰਜਾਬੀਆਂ ਦੀ ਉੱਥੇ ਗਿਣਤੀ ਆ, ਜਿਹੜੇ ਪਿੰਡ ਨੂੰ ਅਸੀਂ ਬਿਲੋਂਗ ਕਰਦੇ ਹਾਂ, ਜਿਹਨਾਂ ਦਾ ਸਾਡਾ ਐਡਰੈਸ ਵਗੈਰਾ ਹੁੰਦਾ, ਉਹਨਾਂ ਪਿੰਡਾਂ ਤੋਂ ਅਸੀਂ ਤਾਂ ਫਾਰਮਾਂ 'ਚ ਰਹਿੰਦੇ ਹਾਂ, ਪਰ ਪਿੰਡਾਂ ਉਹਨਾਂ ਨਾਲ ਹੀ ਬਿਲੋਂਗ ਕਰਦੇ ਹਾਂ।
पर असी आटे दे लून दे मुताबक आ उत्थे, पर फिर भी सरपंच जिहड़े चुने जांदे आ ओह मोस्टली पंजाबी चुने जांदे आ, जां वड्डे वड्डे अहुदे आ, जां उत्थे जिहड़ियां मिलां हैगियां गन्ने दीआं मिलां उहनां दे जिहड़े अहुदेदार आ ओह वी पंजाबी आ, मोस्टली जिहड़े डायरैक्टर वगैरा चुने जांदे आ पंजाबी आ। सो उत्थे की आ कि ओह असी लोग उहनां वोटां नूं प्रभावित करदे आ उत्थे, ਜਿਹੜੇ ਉੱਥੇ ਦੀ ਲੋਕਲ ਕਮਿਊਨਿਟੀ ਆ ਉਹ ਸਾਡੇ ਮਜ਼ਦੂਰੀ ਕਰਨ ਆਉਂਦੀ ਆ, ਗੰਨੇ ਛਿੱਲਣ ਆਉਂਦੇ ਆ, ਜੋ ਵੀ ਕੰਮ ਆ ਉਹ ਕਰ ਰਿਹਾ। ਸੋ ਉਹਦੇ ਨਾਲ ਅਸੀਂ ਉਹਨਾਂ ਤੇ ਪ੍ਰਭਾਵ ਛੱਡਦੇ ਹਾਂ। ਜਦ ਅਸੀਂ ਦੁਖੀ ਹਾਂ ਸਾਨੂੰ ਸਰਕਾਰ ਗੰਨੇ ਦੇ ਮੁੱਲ ਨਹੀਂ ਦਿੰਦੀ, ਹੋਰ ਨਹੀਂ ਦਿੰਦੀ, ਤੇ ਅਸੀਂ ਕਿਉਂ ਨਹੀਂ ਉਹਨਾਂ ਨੂੰ ਆਪਣੇ ਵੱਲ ਖਿੱਚਦੇ? ਅਸੀਂ ਖਿੱਚਾਂਗੇ ਔਰ ਉਹ ਵੋਟਾਂ ਲਵਾਂਗੇ ਯੂਪੀ ਦੇ। ਬਿਲਕੁਲ ਬਿਲਕੁਲ, ਥੈਂਕ ਯੂ ਸੋ ਮਚ ਸੰਦਰ ਸਾਹਿਬ। ਸੋਰੀ ਸਮਾਂ ਸਾਡਾ ਇੱਥੇ ਜ਼ਿਆਦਾ ਨਹੀਂ ਸਾਨੂੰ ਇਜਾਜ਼ਤ ਦਿੰਦਾ, ਬਟ ਇਹ ਚੀਜ਼ ਮੈਂ ਇਸ ਪੁਆਇੰਟ 'ਤੇ ਪ੍ਰੋਗਰਾਮ ਦੀ ਸਮਾਪਤੀ ਕਰਨਾ ਚਾਹੁੰਦੀ। ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਅਖੀਰ ਵਿੱਚ ਇਸ ਚੀਜ਼ 'ਤੇ ਇੱਕ ਵਾਰੀ ਫਿਰ ਵਿਚਾਰ ਲੈਣਾ ਚਾਹਾਂਗੀ ਕਿ ਅਗਰ ਆਪਾਂ ਪੂਰੇ ਇੰਡੀਆ ਦੀ ਗੱਲ ਕਰੀਏ, ਹੈ ਨਾ, ਆਪਾਂ ਹੁਣ ਕਿਸੇ ਇੱਕ ਸੂਬੇ ਦੀ ਇਲੈਕਸ਼ਨ ਦੀ ਗੱਲ 'ਤੇ ਯੂ ਨੋ ਹਟ ਕੇ ਇੱਕ ਸੈਕਿੰਡ ਲਈ 2024 ਜੋ ਜਨਰਲ ਇਲੈਕਸ਼ਨਸ ਹੋਣੀਆਂ, ਅਗਰ ਉਹਨਾਂ ਦੀ ਗੱਲ ਕਰਦੇ ਹਾਂ ਆਪਾਂ, ਅਗਰ ਆਪਾਂ ਪ੍ਰਾਈਮ ਮਿਨਿਸਟਰ ਮੋਦੀ ਦੀ ਲੀਡਰਸ਼ਿਪ ਦੀ ਗੱਲ ਕਰਦੇ ਹਾਂ, ਜਾਂ ਕਿਸ ਤਰ੍ਹਾਂ ਦੇ ਵੱਖ ਵੱਖ ਮੈਂ ਕਹਾਂਗੀ ਹਾਦਸੇ ਇਸ ਮੁਲਕ ਨੂੰ ਝੇਲਣੇ ਪਏ ਮੋਦੀ ਸਰਕਾਰ ਦੇ ਟੈਨਿਅਰ ਦੇ ਦੌਰਾਨ, ਭਾਵੇਂ ਉਹ ਕੋਵਿਡ ਹੋਏ, ਭਾਵੇਂ ਉਹ ਕਿਸਾਨ ਮੋਰਚਾ ਹੋਏ, ਨੋਟਬੰਦੀ ਹੋਏ, ਜਿਸ ਤਰ੍ਹਾਂ ਕਾਲਰ ਨੇ ਕਿਹਾ ਵੱਖ ਵੱਖ ਚੀਜ਼ਾਂ ਹੈਗੀਆਂ, ਤੁਹਾਨੂੰ ਲੱਗਦਾ ਹੈ ਕਿ ਇੰਡੀਆ ਦੇ ਵਿੱਚ ਕਲੈਕਟਿਵਲੀ ਕੋਈ ਬਦਲਾਵ ਆਊਗਾ ਕਿ 24 ਦੇ ਵਿੱਚ ਮੋਦੀ ਨੂੰ ਸ਼ਾਇਦ ਉਸ ਤਰ੍ਹਾਂ ਵੋਟਾਂ ਨਾ ਪੈਣ ਜਿਸ ਤਰ੍ਹਾਂ ਪਹਿਲੇ ਪਈਆਂ, ਜਾਂ ਲੋਕ ਉਹ ਸਵਾਲ ਪੁੱਛਣ ਕਿ ਸਾਡੇ ਲਈ ਕੀਤਾ ਕੀ ਹੈ ਸਰਕਾਰ ਨੇ ਅਤੇ ਸਾਡੇ ਲਈ ਕਰੂਗੀ ਕੀ? ਤੁਹਾਨੂੰ ਲੱਗਦਾ ਕਿ ਇਸ ਮੁਕਾਮ ਤੱਕ ਆਪਾਂ ਪਹੁੰਚ ਚੁੱਕੇ ਹਾਂ ਅਗਰ ਆਪਾਂ ਪੂਰੇ ਇੰਡੀਆ ਦੀ ਗੱਲ ਕਰਦੇ ਹਾਂ? ਜੇ ਪੂਰੇ ਇੰਡੀਆ ਦੀ ਗੱਲ ਕਰਦੇ ਹਾਂ, ਅਵੇਅਰਨੈਸ ਪਹਿਲਾਂ ਦੇ ਮੁਕਾਬਲੇ 'ਚ ਬਹੁਤ ਵਧੀਆ ਹੈ। ਜਿਹੜਾ ਸਵਾਲ ਪੁੱਛਣ ਵਾਲਾ ਕੰਮ ਹੈ ਉਹ ਬਹੁਤ ਹੀ ਪੋਜ਼ਿਟਿਵ ਹੈ, ਇੱਕ ਜਗ੍ਹਾ ਨਹੀਂ ਵੱਖ ਵੱਖ ਭਾਗਾਂ 'ਚ ਪੁੱਛਿਆ ਜਾਂਦਾ ਹੈਗਾ। ਇਹਦਾ ਕਿੰਨਾ ਇੰਪੈਕਟ ਹੋਊਗਾ ਇਹ ਲੋਕਾਂ ਦੀ ਅਵੇਅਰਨੈਸ 'ਤੇ ਡਿਪੈਂਡ ਕਰੂਗਾ, ਅਤੇ ਉਸ ਮੌਕੇ ਜਿਹੜੇ ਸਾਡੇ ਰਾਜਸੀ ਲੋਕ ਹੈ ਉਹ ਮੁੱਦਿਆਂ ਨੂੰ ਭੜਕਾ ਦਿੰਦੇ ਆ, ਜਿਹੜੇ ਮੁੱਦਿਆਂ ਨੂੰ ਭੜਕਾਉਣਗੇ ਉਹਨਾਂ ਤੋਂ ਬਚਣ ਦੀ ਲੋੜ ਹੈਗੀ। ਪਰ ਇੰਪੈਕਟ ਤਾਂ ਇਸ ਐਜੀਟੇਸ਼ਨ ਦਾ ਹੋਣਾ ਹੀ ਹੋਣਾ, ਇਸ ਸੰਘਰਸ਼ ਦਾ ਹੋਣਾ ਹੀ ਹੋਣਾ। ਉਹ ਤਾਂ ਜਿਵੇਂ ਸੰਦਰ ਸਾਹਿਬ ਕਹਿ ਰਹੇ ਸੀ, ਉਹ ਵੀ ਹੈ ਕਿ ਜਿਹੜੀ ਵੈਸਟਰਨ ਉੱਤਰ ਪ੍ਰਦੇਸ਼ ਹੈ ਉਹ 'ਚ ਵੀ ਫਾਰਮਿੰਗ ਕਮਿਊਨਿਟੀ ਦਾ ਬਹੁਤ ਹੈਗਾ, ਅਤੇ ਬਾਕੀ ਉਸ ਤੋਂ ਬਿਨਾਂ ਰੌਲਾ ਤਾਂ ਸਾਰਿਆਂ ਦਾ ਹੈ ਨਾ, ਖਪਤਕਾਰ ਦਾ, ਐਸੈਂਸ਼ੀਅਲ ਕਮੋਡਿਟੀਜ਼ ਐਕਟ ਵਾਲਾ ਰੌਲਾ ਤਾਂ ਉਹ ਹੈ, ਜਿਹੜੀ 2 ਰੁਪਏ ਕਿਲੋ ਅਤੇ 3 ਰੁਪਏ ਕਿਲੋ ਕਣਕ ਦੇ ਚੌਲ ਮਿਲਦੇ ਨੇ ਉਹ ਮਿਲਦੇ ਰਹਿਣਗੇ ਕਿ ਨਹੀਂ ਮਿਲਦੇ ਰਹਿਣਗੇ, ਢਿੱਡ ਦੀ ਰੋਟੀ, ਢਿੱਡ ਦੀ ਭੁੱਖ ਕਿਵੇਂ ਮਿਟੂਗੀ? ਇਸ ਲਈ ਮੈਨੂੰ ਲੱਗਦਾ ਕਿ ਪੋਜ਼ਿਟਿਵ ਇੰਪੈਕਟ ਹੋਣ ਦੀ ਮੈਂ ਉਮੀਦ ਰੱਖਦਾ। ਤੁਹਾਡੇ ਮੂੰਹ 'ਚ ਘੀ ਸ਼ੱਕਰ ਡਾਕਟਰ ਗਿਆਨ ਸਿੰਘ ਜੀ, ਵੰਸ ਅਗੇਨ ਆਲਵੇਜ਼ ਅ ਪਲੇਜ਼ਰ। ਮੈਨੂੰ ਆਪ ਨੂੰ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਸਾਡੇ ਨਾਲ ਜੁੜਦੇ ਹੋ, ਅਤੇ ਤੁਹਾਡੇ ਵਿਚਾਰ ਸੁਣ ਕੇ ਮੈਨੂੰ ਖੁਸ਼ੀ ਹੁੰਦੀ, ਮੈਨੂੰ ਪਤਾ ਸਾਡੇ ਦਰਸ਼ਕਾਂ ਨੂੰ ਵੀ ਬਹੁਤ ਇਨਫੋਰਮੇਸ਼ਨ ਅਤੇ ਇਨਸਾਈਟ ਮਿਲਦੀ ਹੈ। ਸੋ ਥੈਂਕ ਯੂ ਅਗੈਨ, ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਟਾ, ਥੈਂਕ ਯੂ। ਥੈਂਕ ਯੂ ਜੀ। ਐਂਡ ਵਿਊਅਰਸ ਨੂੰ ਮੈਂ ਜਾਣਿਆਂ ਨੇ ਇਹੀ ਕਹਿਣਾ ਚਾਹੁੰਦੀ ਹਾਂ, ਅੱਜ ਆਪਾਂ ਕਾਫੀ 2-3 ਡਿਫਰੈਂਟ ਚੀਜ਼ਾਂ ਨੂੰ ਡਿਸਕਸ ਕੀਤਾ, ਬਟ ਮੇਨ ਮੁੱਦਾ ਸਾਡਾ ਅੱਜ ਕਿਸਾਨ ਮੁੱਦਾ ਹੀ ਸੀਗਾ, ਅਤੇ ਲਗਾਤਾਰ ਰਿਹਾ ਹੈ ਇਸ ਮੰਚ 'ਤੇ ਕਿਸਾਨਾਂ ਦੇ ਮੁੱਦੇ ਨੂੰ ਆਪਾਂ ਹਮੇਸ਼ਾ ਸਭ ਤੋਂ ਪਹਿਲੇ ਰੱਖ ਕੇ ਡਿਸਕਸ਼ਨ ਕੀਤੀ ਹੈ। ਭਾਵੇਂ ਕੋਈ ਹੋਰ ਮੀਡੀਆ ਕਰੇ ਨਾ ਕਰੇ, ਇੱਥੇ ਜ਼ਰੂਰ ਉਹਨਾਂ ਦੀ ਡਿਸਕਸ਼ਨ ਹੋਏਗੀ, ਬਟ ਇਸ ਮੁੱਦੇ ਨੂੰ ਲੈ ਕੇ ਕਿਸ ਤਰਫ ਚੀਜ਼ਾਂ ਜਾ ਰਹੀਆਂ, ਉਸ ਚੀਜ਼ ਨੂੰ ਲੈ ਕੇ ਤੁਹਾਡੇ ਕੋਈ ਵਿਚਾਰ, ਕੁਐਸਚਨਸ, ਕਮੈਂਟਸ ਅੱਜ ਦੇ ਪ੍ਰੋਗਰਾਮ 'ਤੇ, ਜਾਂ ਉੱਦਾਂ ਵੀ ਤੁਸੀਂ ਸਾਡੇ ਨਾਲ ਸਾਂਝੇ ਕਰਨਾ ਚਾਹੁੰਦੇ, ਤੁਸੀਂ ਲਿਖ ਸਕਦੇ ਹੋ info@justbroadcasting.com, ashmita@justbroadcasting.com 'ਤੇ। ਇੱਕ ਹੋਰ ਜਾਣਿਆਂ ਨੇ ਮੈਂ ਤੁਹਾਨੂੰ ਇੱਕ ਵਧੀਆ ਚੀਜ਼ ਦੱਸਣਾ ਚਾਹੁੰਦੀ ਹਾਂ, ਇਸ ਪੂਰੇ ਹਫ਼ਤੇ ਮੈਂ ਤੁਹਾਡੇ ਨਾਲ ਲਾਈਵ ਜੁੜਾਂਗੀ, ਅਤੇ ਜ਼ਰੂਰ ਤੁਸੀਂ ਵੀ ਸਾਡੇ ਨਾਲ ਜੁੜ ਕੇ ਆਪਣੇ ਕਾਲਸ, ਆਪਣੇ ਕੁਐਸਚਨਸ, ਆਪਣੇ ਕਮੈਂਟਸ ਸ਼ੋਅ ਦੇ ਵਿੱਚ ਸ਼ਾਮਿਲ ਹੋਵੋ। ਇਸੇ ਤਰ੍ਹਾਂ ਮਿਲਾਂਗੇ ਕੱਲ੍ਹ, ਬਟ ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।